ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਇਸ ਆਫ ਮਾਨਵਤਾ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਮਨਦੀਪ ਸਿੰਘ ਮਿਸ਼ੀਗਨ ਅਮਰੀਕਾ ਤੋਂ। ਅੱਜ ਅਸੀਂ ਇੱਕ ਸਪੈਸ਼ਲ ਵਿਚਾਰ ਚਰਚਾ ਰੱਖੀ ਹੈਗੀ ਹੈ ਵਾਇਸ ਆਫ ਮਾਨਵਤਾ ਦੇ ਸਹਿਯੋਗ ਦੇ ਨਾਲ, ਕਿਉਂਕਿ ਸਾਡਾ ਜਿਹੜਾ ਚੈਨਲ ਵਾਇਸ ਆਫ ਮਾਨਵਤਾ ਹੈਗਾ, ਇਹ ਅਸੀਂ ਮਾਨਵਤਾ ਦੀ ਗੱਲ ਕਰਦੇ ਹਾਂ, ਸਮੁੱਚੀ ਮਾਨਵਤਾ ਦੀ। ਤੇ ਸਮੁੱਚੀ ਮਾਨਵਤਾ ਤੇ ਜਿੱਥੇ ਜ਼ੁਲਮ ਹੁੰਦਾ ਉਸ ਦੀ ਆਵਾਜ਼ ਵੀ ਉਠਾਈ ਦੀ ਹੈ, ਤੇ ਜਿਨ੍ਹਾਂ ਨੇ ਆਵਾਜ਼ ਉਠਾਈ ਹੈ ਅਸੀਂ ਉਹਨਾਂ ਦੀ ਵੀ ਗੱਲ ਕਰਦੇ ਹਾਂ ਹਮੇਸ਼ਾ ਹੀ, ਕਿਉਂਕਿ ਸਾਡਾ ਇੱਕ ਮੇਨ ਮੋਟਿਵ ਹੈ ਕਿ ਜਿਹੜਾ ਇਨਸਾਨ ਹੁੰਦਾ ਨਾ, ਇੱਕ ਇਨਸਾਨ ਤਾਂ ਸਿਰਫ ਸਰੀਰ ਕਰਕੇ ਜੀਂਦਾ ਹੁੰਦਾ, ਇੱਕ ਇਨਸਾਨ ਉਹ ਹੈ ਜਿਹੜਾ ਜ਼ਮੀਰ ਕਰਕੇ ਜੀਂਦਾ ਹੁੰਦਾ। ਦੁਨੀਆ ਉਹਨੂੰ ਪੂਜਦੀ ਹੈ ਜਾਂ ਉਹਨੂੰ ਮੰਨਦੀ ਹੈ ਜਿਹੜਾ ਆਪਣੇ ਜ਼ਮੀਰ ਕਰਕੇ ਜੀਂਦਾ, ਕਿਉਂਕਿ ਸਰੀਰ ਕਰਕੇ ਤਾਂ ਜਾਨਵਰ ਵੀ ਜੀਂਦੇ ਹੈਗੇ, ਖਾਂਦੇ ਪੀਂਦੇ ਸਾਡੇ ਵਾਂਗੂ ਹਰ ਇੱਕ ਚੀਜ਼ ਕਰਦੇ, ਉਤਪਤੀ ਹੁੰਦੀ, ਪਰਿਵਾਰ ਦਾ ਵਾਧਾ ਵੀ ਕਰਦੇ। ਏਦਾਂ ਇਨਸਾਨ ਵੀ ਆ, ਉਹ ਸਿਰਫ ਕਈਆਂ ਦੀ ਇਹ ਸੋਚ ਹੁੰਦੀ ਹੈ ਕਿ ਉਹ ਸਿਰਫ ਆਪਣੇ ਖਾਣ ਪਰਿਵਾਰ ਤੱਕ ਜਾਂ ਆਪਣੇ ਕਬੀਲੇ ਤੱਕ ਸੀਮਿਤ ਹੋ ਕੇ ਰਹਿ ਜਾਂਦੇ ਆ, ਆਪਣੀ ਸੋਚ ਤੱਕ ਸੀਮਿਤ ਹੋ ਕੇ ਰਹਿ ਜਾਂਦੇ। ਮਗਰ ਕੁਝ ਕੁ ਇਨਸਾਨ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਆਪਣੀ ਜ਼ਮੀਰ ਦੇ ਵਾਸਤੇ, ਜਿਨ੍ਹਾਂ ਦਾ ਜ਼ਮੀਰ ਜਿੰਦਾ। ਇਹਨਾਂ ਨੂੰ ਮਰ ਜੀਵੜੇ ਵੀ ਗੁਰਬਾਣੀ ਦੇ ਵਿੱਚ ਕਿਹਾ ਕਿ ਇਹ ਮਰ ਜੀਵੜੇ ਆ, ਮਰ ਕੇ ਜਿਉਂਦੇ ਹੋ ਜਾਣਾ। ਇੱਕ ਤਾਂ ਜਿਉਂਦੇ ਜੀ ਮਰ ਜਾਣਾ, ਇੱਕ ਤਾਂ ਇਹ ਇਨਸਾਨ ਉਹ ਆ ਇਹਨਾਂ ਨੂੰ ਕਹਿ ਦਿੰਦੇ ਆ ਵੀ ਤੂੰ ਜਿਉਂਦਾ ਕਾਹਦੇ ਵਾਸਤੇ ਆ, ਤੂੰ ਤਾਂ ਜਿਉਂਦਾ ਵੀ ਮਰਿਆਂ ਦੇ ਬਰਾਬਰ। ਜਿਹਦੇ ਵਿੱਚ ਇਹ ਸੋਚ ਨਹੀਂ ਆ, ਇਨਸਾਨੀਅਤ ਨਹੀਂ ਆ, ਮਾਨਵਤਾ ਦੇ ਪ੍ਰਤੀ ਚੰਗੀ ਸੋਚ ਨਹੀਂ, ਉਹਨੂੰ ਕਹਿੰਦੇ ਤੂੰ ਜੀ ਕੇ ਵੀ ਮਰਿਆ ਵਰਗਾ ਹੈ। ਇੱਕ ਉਹ ਇਨਸਾਨ ਜਿਹਦੇ ਵਿੱਚ ਜ਼ਮੀਰ ਹੈ, ਜਿਹਦੇ ਵਿੱਚ ਮਾਨਵਤਾ ਦੇ ਵਾਸਤੇ ਦਰਦ ਹੈ, ਉਹਨੂੰ ਕਹਿੰਦੇ ਆ ਕਿ ਇਹ ਭਾਵੇਂ ਮਰ ਵੀ ਜਾਵੇ ਨਾ, ਇਸ ਤੋਂ ਬਾਅਦ ਵੀ ਇਨਸਾਨ ਜਿੰਦਾ। ਇਸ ਤਰ੍ਹਾਂ ਦੀ ਜਿਹੜੀ ਸ਼ਖਸੀਅਤ ਜਸਵੰਤ ਸਿੰਘ ਖਾਲੜਾ, ਉਹ ਇਸ ਤਰ੍ਹਾਂ ਦੀ ਸ਼ਖਸੀਅਤ ਸੀ ਸਿੱਖ ਕੌਮ ਦੇ ਵਿੱਚ। ਕਿਉਂਕਿ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ 80s ਤੇ 90s ਦੇ ਵਿੱਚ ਇੱਕ ਬਲੈਕ ਪੀਰੀਅਡ ਚੱਲਿਆ, ਜਿਹਦੇ ਵਿੱਚ ਗੌਰਮੈਂਟ ਨੇ ਜਿਹੜਾ ਬੜੇ ਜ਼ਬਰਦਸਤ ਤਰੀਕੇ ਦੇ ਨਾਲ ਜਿਹੜਾ ਹੈ ਉਹ ਇੱਕ ਵਿਸ਼ੇਸ਼ ਧਰਮ, ਸਿੱਧਾ ਕਹਿ ਲਈਏ ਕਿ ਸਿੱਖ ਧਰਮ ਨੂੰ ਹੀ ਕਹਿ ਲਈਏ, ਇਹਨੂੰ ਇੱਕ ਟਾਰਗੇਟ ਇਨਡਾਇਰੈਕਟਲੀ ਤਰੀਕੇ ਦੇ ਨਾਲ ਖਤਮ ਕਰਨ ਦੇ ਵਾਸਤੇ ਯੋਜਨਾ ਬਣਾਈ ਸੀ। ਉਹਦੇ ਵਿੱਚ ਦਰਬਾਰ ਸਾਹਿਬ ਤੇ ਵੀ ਅਟੈਕ ਹੋਇਆ, ਹਿੰਦੂ ਤੇ ਸਿੱਖਾਂ ਨੂੰ ਆਪਸ 'ਚ ਲੜਾ ਕੇ ਆਪਣੀ ਰਾਜਨੀਤੀ ਚਮਕਾਉਣੀ ਚਾਹੁੰਦੇ ਸੀ, ਅੱਗੇ ਆਪਣੀ ਗੱਦੀ ਵਧਾਉਣ ਦੇ ਵਾਸਤੇ, ਜਿੱਦਾਂ ਅੱਜ ਦੀਆਂ ਗੌਰਮੈਂਟਾਂ ਕਰਦੀਆਂ ਨਾ, ਹਿੰਦੂ ਮੁਸਲਮਾਨ ਦੇ ਵਿੱਚ ਪਾੜਾ ਪਾ ਕੇ। ਉਸ ਵੇਲੇ ਸਿੱਖ ਤੇ ਹਿੰਦੂ ਦੇ ਵਿੱਚ ਪਾੜਾ ਪਾ ਕੇ ਉਹਨਾਂ ਨੂੰ ਵਿਚਾਰਾਤਮਕ ਤੌਰ ਤੇ ਆਈਡੀਓਲੋਜੀਕਲੀ ਉਹਨਾਂ ਨੂੰ ਇੱਕ ਦੂਜੇ ਦੇ ਸਾਹਮਣੇ ਉਹਨਾਂ ਦਾ ਕਲੈਸ਼ ਕਰਾ ਕੇ ਗੌਰਮੈਂਟ ਜਿਹੜੀ ਹੈ ਆਪਣਾ ਰਾਜ ਜਿਹੜਾ ਸਥਾਪਿਤ ਕਰਨਾ ਚਾਹੁੰਦੇ ਸੀ। ਇਹ ਇੰਦਰਾ ਗਾਂਧੀ ਦੀ ਸੋਚ ਸੀ ਉਸ ਵੇਲੇ, ਜਾਂ ਉਦੋਂ ਦੇ ਲੋਕਾਂ ਦੀ ਸੋਚ ਸੀ। ਸਰਕਾਰਾਂ ਦੀ, ਹਿੰਦੁਸਤਾਨ ਦੀਆਂ ਜਿੰਨੀਆਂ ਭਾਰਤ ਦੀਆਂ ਸਰਕਾਰਾਂ, ਇਹਨਾਂ ਦੀ ਸ਼ੁਰੂ ਤੋਂ ਸੋਚ ਰਹੀ ਹੈ ਕਿ ਲੋਕਾਂ ਨੂੰ ਪਾੜੋ ਤੇ ਉਹਨਾਂ ਤੇ ਰਾਜ ਕਰੋ, ਧਰਮ ਦੇ ਨਾਂ ਤੇ ਲੜੋ। ਇਹਦੇ ਵਿੱਚ ਫਿਰ ਜਦੋਂ ਦੇਸ਼ ਦੇ ਵਿੱਚ ਐਮਰਜੈਂਸੀ ਲੱਗਦੀ ਹੈ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਬਲੈਕ ਪੀਰੀਅਡ ਜਿਹਨੂੰ ਕਿਹਾ ਜਾਂਦਾ, ਇੱਕ ਜਿਹਨੂੰ ਸਰਕਾਰੀ ਅੱਤਵਾਦ ਵੀ ਕਿਹਾ ਜਾਂਦਾ। ਤੇ ਇਹਦੇ ਨਾਲ ਨਾਲ ਜਿਹੜਾ ਹੈਗਾ ਕੁਛ ਇਹੋ ਜਿਹੇ ਤੱਤ ਜਿਹੜੇ ਗੌਰਮੈਂਟ ਤੋਂ ਸੈਟਿਸਫਾਈ ਨਹੀਂ ਸੀ, ਮਗਰ ਉਹ ਆਪਣੇ ਦੇ ਵਾਸਤੇ ਇੱਕ ਵੱਖਰਾ ਨੇਸ਼ਨ ਲੈਣਾ ਸੋਚਦੇ ਸੀਗੇ ਵੀ ਸਾਨੂੰ ਹਿੰਦੁਸਤਾਨ ਤੋਂ ਜੇ ਅਲੱਗ ਮੁਲਕ ਵੀ ਮਿਲ ਜਾਵੇ ਤੇ ਅਸੀਂ ਉਹਦੇ ਵਾਸਤੇ ਤਿਆਰ ਹਾਂ। ਇਹਦੇ ਵਾਸਤੇ ਇੱਕ ਸੰਘਰਸ਼ ਚੱਲਿਆ, ਜਿਹਨੂੰ ਜਿਹੜਾ ਹੈਗਾ ਆ ਇੱਕ ਸੰਘਰਸ਼ ਕਿਹਾ ਜਾਂਦਾ, ਖਾੜਕੂ ਲਹਿਰ ਕਹੀ ਜਾਂਦੀ ਹੈ। ਉਹਦੇ ਵਿੱਚ ਸਿੱਖ ਉੱਠੇ, ਸਿੱਖਾਂ ਦੇ ਨਾਲ ਜਿਹੜੀਆਂ ਗੌਰਮੈਂਟ ਦੀਆਂ ਡਿਫੈਂਸ ਸਰਵਿਸਿਜ਼ ਜਿਹੜੀਆਂ ਸੀਗੀਆਂ, ਪੁਲਿਸ ਸੀਗੀ, CRPF ਸੀ, ਉਹਨਾਂ ਦੇ ਨਾਲ ਉਹਨਾਂ ਦੇ ਮੁਕਾਬਲੇ ਚੱਲਦੇ ਗਏ। ਜਦੋਂ ਮੁਕਾਬਲੇ ਚੱਲਦੇ ਗਏ ਤੇ ਉਹਦੇ ਵਿੱਚ ਜਿਹੜੇ ਹੈਗੇ ਆ ਬੜੇ ਮੁਕਾਬਲੇ ਹੋਏ, ਉਹਦੇ ਵਿੱਚ ਕੁਛ ਕੁ ਸਿੰਘ ਵੀ ਸ਼ਹੀਦ ਹੋਏ। ਇਹਦੇ ਨਾਲ ਨਾਲ ਜਦੋਂ ਗਿਆਨੀ ਧਰਮ ਸਿੰਘ ਜੀ ਸਾਡੇ ਨਾਲ ਜੁੜ ਗਏ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ। ਹਾਂਜੀ, ਤੇ ਉਹਦੇ ਨਾਲ ਨਾਲ ਜਦੋਂ ਖਾੜਕੂ ਲਹਿਰ ਚੱਲੀ ਹੈਗੀ ਤਾਂ ਉਹਦੇ ਵਿੱਚੋਂ ਕਈ ਏਦਾਂ ਦੇ ਆਦਮੀ ਜਿਨ੍ਹਾਂ ਦਾ ਇਸ ਲਹਿਰ ਦੇ ਨਾਲ ਦੂਰ ਦੂਰ ਤੱਕ ਸੰਬੰਧ ਨਹੀਂ ਸੀ, ਉਹਨਾਂ ਨੂੰ ਗੌਰਮੈਂਟ ਨੂੰ ਪਤਾ ਲੱਗ ਗਿਆ ਵੀ ਹੁਣ ਸਾਡੇ ਤੋਂ ਖਾੜਕੂ ਜਿਹੜੇ ਭਾਵਨਾ ਦੇ ਜਿਹੜੇ ਲੋਕ, ਜਿਹੜੇ ਸਟਰੋਂਗ ਲੋਕ ਆ, ਉਹਨਾਂ ਨੂੰ ਮਾਰਨ ਦੀ ਬਜਾਏ ਉਹਨਾਂ ਨੇ ਬੇਦੋਸ਼ੀ ਨੌਜਵਾਨਾਂ ਨੂੰ ਚੱਕਣਾ ਸ਼ੁਰੂ ਕਰ ਦਿੱਤਾ। ਘਰ ਦੇ ਵਿੱਚੋਂ ਕਿਸੇ ਦੇ ਘਰ ਵਿੱਚ ਜੇ ਕੋਈ ਸਿੱਖ ਚਿਹਰੇ ਦਾ ਕੋਈ ਨੌਜਵਾਨ, ਉਹਨੂੰ ਚੱਕ ਲੈਣਾ ਤੇ ਉਹਨੂੰ ਲਿਜਾ ਕੇ ਡਿਟੈਂਸ਼ਨ ਸੈਂਟਰ ਦੇ ਵਿੱਚ ਆਪਣੇ ਜਿਹੜੇ ਹੈਗੇ ਆ ਇੰਟਰੋਗੇਸ਼ਨ ਕਰਨੀ ਉਹਦੀ, ਤੇ ਉਹਦੇ ਵਿੱਚ ਉਹਨੂੰ ਫਿਰ ਕੁਛ ਦਿਨ 4-5 ਦਿਨ ਰੱਖ ਕੇ, ਜੇ ਤਾਂ ਉਹਦੀ ਪਹੁੰਚ ਹੁੰਦੀ ਆ ਤਾਂ ਪੈਸੇ ਲੈ ਕੇ ਉਹਨੂੰ ਛੱਡ ਦੇਣਾ, ਜੇ ਉਹਦੀ ਪਹੁੰਚ ਨਹੀਂ ਹੁੰਦੀ, ਪੰਚਾਇਤ ਉਹਨਾਂ ਤੱਕ, ਥਾਣੇ ਤੱਕ ਅਪਰੋਚ ਨਹੀਂ ਕਰਦੀ, ਤੇ ਫਿਰ ਉਹਦੇ ਉੱਤੇ ਹਥਿਆਰ ਪਾ ਕੇ ਉਹਨੂੰ ਗੋਲੀ ਮਾਰ ਕੇ ਮਾਰ ਦਿੰਦੇ ਸੀ। ਇਸ ਤਰੀਕੇ ਦੇ ਨਾਲ
ਜਿਹੜਾ ਸਿਪਾਹੀ ਰੈਂਕ ਦਾ ਜਿਹੜਾ ਬੰਦਾ ਸੀ, ਉਹ ਜੇ ਇੱਕ ਆਦਮੀ ਨੂੰ ਮਾਰਦਾ ਸੀ, ਉਹਦਾ ਰੈਂਕ ਬਦਲ ਕੇ ਉਹਨੂੰ ਹੈੱਡ ਕਾਂਸਟੇਬਲ ਕਰ ਦਿੰਦਾ ਸੀ। ਜਦੋਂ ਹੈੱਡ ਕਾਂਸਟੇਬਲ ਤੇ ਜਾ ਕੇ 2 ਮੁੰਡੇ ਮਾਰ ਦਿੰਦਾ ਸੀ ਇਸ ਤਰੀਕੇ ਦੇ ਨਾਲ, ਤੇ ਉਹਨੂੰ ਥਾਣੇਦਾਰ ਤੋਂ DSP SSP ਤੱਕ ਉਹਨਾਂ ਦੇ ਰੈਂਕ ਗਏ। ਇਹ ਚੀਜ਼ਾਂ ਜਿਹੜੀਆਂ ਇੰਨੀ ਸਪੀਡੀ ਜਿਹੜੀ ਤਰੱਕੀ ਜਿਹੜੀ ਹੈਗੀ ਆ, ਉਹ ਤਰੱਕੀ ਦੇ ਲਾਲਚ ਦੇ ਵਿੱਚ ਉਹਨਾਂ ਨੇ ਬੇਦੋਸ਼ੇ ਜਿਹੜੇ ਨੌਜਵਾਨ ਮਾਰਨੇ ਸ਼ੁਰੂ ਕਰ ਦਿੱਤੇ। ਪੰਜਾਬ ਪੁਲਿਸ ਦੇ ਉੱਤੇ ਸਭ ਤੋਂ ਵੱਡਾ ਇਲਜ਼ਾਮ ਉਸ ਵੇਲੇ ਆਉਂਦਾ ਰਿਹਾ ਤੇ ਇਲਜ਼ਾਮ ਸੱਚ ਵੀ ਰਹੇ ਆ। ਤੇ ਜਿਹੜਾ ਭਾਈ ਜਸਵੰਤ ਸਿੰਘ ਖਾਲੜਾ ਸਾਹਿਬ ਸੀ, ਇਹਨਾਂ ਨੇ ਨਿਸ਼ਾਨਦੇਹੀ ਕੀਤੀ ਕਿ ਉਹ ਜਿਨ੍ਹਾਂ ਦਾ ਇਸ ਲਹਿਰ ਦੇ ਨਾਲ ਦੂਰ ਦੂਰ ਤੱਕ ਵਾਸਤਾ ਵੀ ਨਹੀਂ ਸੀ, ਜਿਹੜੇ ਇਨੋਸੈਂਟ ਲੋਕ ਸੀਗੇ, ਉਹਨਾਂ ਨੂੰ ਉਹ ਕਿੰਨੇ ਬੰਦੇ ਮਰੇ ਆ, ਉਹਨਾਂ ਦੇ ਵਾਸਤੇ ਉਹਨਾਂ ਨੇ ਜਾ ਕੇ ਸ਼ਮਸ਼ਾਨ ਘਾਟਾਂ ਦੇ ਵਿੱਚ ਉਹਨਾਂ ਨੇ ਰੈਕਟ ਇਕੱਠਾ ਕੀਤਾ। ਤੇ ਪਤਾ ਲੱਗਿਆ ਕਿ ਗੁਰਦਾਸਪੁਰ, ਜਿਹੜਾ ਭਾਈ ਧਰਮ ਸਿੰਘ ਜੀ ਉਹਨਾਂ ਦਾ ਵੀ ਸੰਬੰਧ ਉਸ ਜ਼ਿਲ੍ਹੇ ਦੇ ਨਾਲ ਹੈ, ਤੇ ਅੰਮ੍ਰਿਤਸਰ ਦੇ ਵਿੱਚ ਤਕਰੀਬਨ 25,000 ਕੇਸ ਉਹਨਾਂ ਨੇ ਇਦਾਂ ਦੇ ਲੱਭੇ, ਤੇ ਜਿਹਦੇ ਵਿੱਚ 25,000 ਨੌਜਵਾਨ ਗੌਰਮੈਂਟ ਨੇ ਬਿਨਾਂ ਕਿਸੇ ਟਰਾਇਲ ਤੋਂ, ਬਿਨਾਂ ਕਿਸੇ ਲਾਅ ਟਰਾਇਲ ਤੋਂ, ਬਿਨਾਂ ਕਿਸੇ ਜਿਹੜੀ ਹੈਗੇ ਜ਼ੁਲਮ ਤੋਂ, ਸਿਰਫ ਇਹ ਦੇਖਿਆ ਕਿ ਉਹਨਾਂ ਦਾ ਚਿਹਰਾ ਸਿੱਖ ਹੈ, ਉਹਨਾਂ ਨੂੰ ਮੁਕਾਬਲੇ ਬਣਾ ਕੇ, ਝੂਠੇ ਮੁਕਾਬਲੇ ਬਣਾ ਕੇ ਖਤਮ ਕਰ ਦਿੱਤਾ ਸੀਗਾ। ਇਦਾਂ ਦੀ ਦਰਿੰਦਗੀ, ਇਦਾਂ ਦੀ ਬੁਰਸ਼ਾਗਰਦੀ ਜਿਹੜੀ ਹੈਗੀ ਆ, ਜਿਹਨੂੰ ਫੇਕ ਐਨਕਾਊਂਟਰ ਜਿਹੜਾ ਹੈਗਾ, ਇਹ ਉਸ ਵੇਲੇ ਕਰਕੇ ਆਪਣੀ ਸਿਰਫ ਪਦਵੀ ਹਾਸਲ ਕਰਨ ਦੇ ਵਾਸਤੇ ਇਹ ਚੀਜ਼ ਕੀਤੀ। ਤੇ ਭਾਈ ਜਸਵੰਤ ਸਿੰਘ ਖਾਲੜਾ ਨੇ ਉਹ ਜਿਹੜੀਆਂ ਚੀਜ਼ਾਂ ਸੀ ਉਹਦੇ ਫੈਕਟ, ਕਿਉਂਕਿ ਆਪ ਇਹ ਵਕੀਲ ਸੀਗੇ, ਲਾਇਰ ਸੀਗੇ, ਅਟਾਰਨੀ ਸੀਗੇ, ਤੇ ਉਹਨਾਂ ਨੇ ਜਿਹੜੀ ਹੈ ਗੌਰਮੈਂਟ ਤੱਕ ਜਿਹੜੀ ਹੈਗੀ ਆ ਇਹ ਅਪਰੋਚ ਕੀਤੀ ਕਿ ਇਹ ਜਿਹੜੇ ਪੁਲਿਸ ਵਾਲੇ ਆ ਜਿਨ੍ਹਾਂ ਨੇ ਕੰਮ ਕੀਤਾ, ਜਾਂ ਜਿਹੜੀ ਗੌਰਮੈਂਟ ਜਿਹਨੇ ਕੰਮ ਕਰਾਇਆ, ਤੇ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਦੇ ਉੱਤੇ ਐਕਸ਼ਨ ਲਿਆ ਜਾਵੇ। ਮਗਰ ਉਹਨਾਂ ਦੇ ਐਕਸ਼ਨ ਲੈਣ ਦੀ ਬਜਾਏ ਇੱਕ ਦਿਨ ਜਿਹੜਾ ਹੈਗਾ ਜਸਵੰਤ ਸਿੰਘ ਖਾਲੜਾ ਜਿਹੜੇ ਸੀਗੇ ਉਹਨਾਂ ਦਾ ਵੀ ਮੁਕਾਬਲਾ ਬਣਾ ਦਿੱਤਾ ਗਿਆ। ਸਭ ਤੋਂ ਪਹਿਲਾਂ ਮੈਂ ਡਾਕਟਰ ਕਿਰਪਾਲ ਸਿੰਘ ਜੀ ਦੇ ਕੋਲ ਜਾਊਂਗਾ। ਤੁਹਾਨੂੰ ਹੁਣ ਮੈਂ ਇਹਦੇ ਬਾਰੇ ਜਾਣਕਾਰੀ ਦੇ ਦਿੱਤੀ ਹੈ ਤੇ ਸਰੋਤਿਆਂ ਨੂੰ ਤੱਕ ਵੀ ਪਹੁੰਚ ਗਈ ਹੈ। ਤੁਸੀਂ ਇਸ ਜਿਹੜੇ ਹੈਗੇ ਆ ਸਾਕੇ ਦੇ ਬਾਰੇ ਕੀ ਕਹਿਣਾ ਚਾਹੋਗੇ? ਜਸਵੰਤ ਸਿੰਘ ਜੀ ਦੀ ਸ਼ਖਸੀਅਤ ਬਾਰੇ ਜਿੰਨਾ ਕੁ ਤੁਸੀਂ ਜਾਣਦੇ, ਉਹਦੇ ਬਾਰੇ ਆਪਣੇ ਵਿਚਾਰ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਮਨਦੀਪ ਸਿੰਘ ਜੀ ਐਂਡ ਭਾਈ ਧਰਮ ਸਿੰਘ ਜੀ, ਆਪਣੇ ਮੇਘਰਾਜ ਸਿੰਘ ਜੀ, thank you for this opportunity to talk about it. You know, English ਵਿੱਚ ਦੱਸੋ ਕਿਹੜਾ ਵਧੀਆ ਲੱਗਣਾ, describe in English. It will be very nice for us. Okay. You know, to understand Jaswant Singh Khalra, we have to really go back to our Guru Nanak Sahib. Yeah. Guru Nanak Sahib jede ne, actually Guru Nanak Sahib is the one who told us that jin prem kiyo tin hi prapayo. Guru Nanak Sahib told us it marg pair thrije sir dije karna kije. Guru Nanak Sahib told us that, gave us the philosophy of Ikonkar, that is the eternal. And everything is from Akal Purukh, who we call Akal Purukh, Vaheguru. But he also told us that the creation is such. On one side there's a Kam Krodh Moh Ahankar, which is Maya. And on the other side we have the God's blessings, Ikonkar's blessings, where when we recognize our Atma, which is part of Paramatma. Yeah. So helping us to understand, in Japji Sahib he describes Asankh Jap Asankh Pao, and Duji Padiya Asankh Murkhan Khor. Yeah. The whole cosmic play is a war between negative and positive forces. But he said the purpose in Sikhi is Ape Bij Ape Hi Kha Nanak Hukmi Awaja. Whatever we shall sow, that's what we will reap, and the rest of it all is operation under the hukum, on the divine order. So having said that, the responsibility lies on us what side we choose. But he has told us that from the Sikh angle, from Guru Nanak's angle, we need to choose the positive side. And that's how Karmi Apo Apni Ke Nide Ke Dur. And this describes all over Guru Granth Sahib the same messages, that although there's a divine order, everything, but still responsibility to choose is upon us. Having said that, we look at the lifestyle of the Guru Sahib, and Guru Sahib gave Shahidi Guru Arjan Dev Ji, and Guru Hargobind Sahib gave us the doctrine of Miri and Piri,
And then Guru Tegh Bahadur Sahib gave his life, but not his principles. And then Guru Gobind Sahib, look how he sacrificed all his life for the sake of staying on the side of the positive forces, which really is what our relationship with our Creator should be, and how we should live our lives. And so then we became into the form of Baba Bandar Singh Bahadur and missiles and Ranjit Singh Empire and all that. And then, of course, partition of India. The Sikhs made so many responsibilities to free the public, and that's our background. But unfortunately, the Sikh leadership many times has been not fair to the Sikh people, and they've been actually betraying us for their selfish gains. And our problem is we keep electing those people again and again. But when we come to Jaswant Singh Khalra, he was a pure soul, where he recognized what our faults are and how we should help facilitate the growth of the right kind of people by investigating with his legal skills about the people who have been murdered and made to disappear under fake encounters. For that reason, he eventually was destroyed by the Punjab police for the same reason, which is sad, very, very sad story. Very, very sad, a very sad story. But I think by the grace of the God, now the Sikh community is present in so many nations all over the world. Look, we are thriving in USA, Canada, England, and all other countries. So we are able to raise our voice against these bad practices. While if you were living in India, you couldn't do that, because the terror of or the persecution by the police and the government policies are so to eliminate people and to make them weak. But we're fortunate by living in these countries, like this kind of discussion can take place over here. Before local community. Yes, carry on. Local community, noticing that how much sacrifices Sardar Khalra gave, they created a park in California in his memory. So now that has become kind of almost like a long, very wonderful, memorial for his sacrifices. So this is how we have to celebrate our people who have made these sacrifices by remembering them and reviewing the sacrifices. This is where I considered Khalra as a hero, really hero for the Sikh community, and hero for our young people to follow his footsteps, so that we can go on Guru Nanak's principles. Nanak naam chaddi kala, tere pane sabadda pala. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ। ਡਾਕਟਰ ਸਾਹਿਬ ਬਹੁਤ ਧੰਨਵਾਦ, ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਆ ਗੁਰੂ ਨਾਨਕ ਸਾਹਿਬ ਜੀ ਦੀ ਫਿਲਾਸਫੀ ਜਿਹੜੀ ਹੈਗੀ ਆ ਉਹਦੇ ਬਾਰੇ ਵੀ ਬਿਆਨ ਕੀਤਾ, ਤੇ ਜਸਵੰਤ ਸਿੰਘ ਖਾਲੜਾ ਦਾ ਜੋ ਸਾਡਾ ਪੋਲੀਟੀਕਲ ਸਿਸਟਮ ਹੈ ਉੱਥੋਂ ਦਾ, ਉਹਦੇ ਵਿੱਚ ਕਈ ਵਾਰੀ ਚੰਗੇ ਬੰਦਿਆਂ ਨੂੰ ਜਿਹੜੀ ਹੈਗੀ ਆਪਣੀ ਕੁਰਬਾਨੀ ਜਿਹੜੀ ਹੈਗੀ ਇਹ ਗੁਰੂ ਮਹਾਰਾਜ ਦੀ ਕੁਰਬਾਨੀ ਹੋਈ, ਤੇ ਉਹ ਤੋਂ ਬਾਅਦ ਉਹ ਸਿੱਖਾਂ ਨੇ ਵੀ ਜਿਹੜੀ ਉਹ ਮਨ ਦੇ ਵਿੱਚ ਭਾਵਨਾ ਰੱਖੀ ਕਿ ਇਹ ਕੁਰਬਾਨੀ ਤੋਂ ਬਾਅਦ ਦੀ ਜਿਹੜੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਪ੍ਰਾਪਤ ਕੀਤਾ ਜਾ ਸਕਦਾ। ਜਿੱਦਾਂ ਅਸੀਂ ਪ੍ਰੋਗਰਾਮ ਦੇ ਸਟਾਰਟਿੰਗ ਦੇ ਵਿੱਚ ਜ਼ਮੀਰ ਦੀ ਗੱਲ ਕੀਤੀ ਹੈ, ਵੀ ਜਿਹਦਾ ਜ਼ਮੀਰ ਜਿੰਦਾ ਹੋਵੇ ਨਾ ਤੇ ਉਹ ਮਰ ਕੇ ਵੀ ਜਿਉਂਦਾ ਹੈਗਾ, ਤੇ ਜਿਹਦਾ ਜ਼ਮੀਰ ਜਿਹਦੇ ਕੋਲ ਨਾ ਹੋਵੇ ਤਾਂ ਜਿਉਂਦਾ ਵੀ ਮੋਇਆਂ ਦੇ ਸਮਾਨ। ਤੇ ਜਸਵੰਤ ਸਿੰਘ ਖਾਲੜਾ ਦੇ ਨਾਲ ਇਹ ਚੀਜ਼ ਆਉਂਦੀ ਹੈਗੀ ਆ। ਉਹਨਾਂ ਨੂੰ ਪਤਾ ਸੀ ਜਦੋਂ ਕੈਨੇਡਾ ਆਏ ਹੈਗੇ ਆ, ਜਿਹੜੀ ਮੇਰੇ ਪਿੱਛੇ ਫੋਟੋ ਲੱਗੀ ਹੈਗੀ ਆ ਇਹ ਉੱਥੋਂ ਦੀ ਫੋਟੋ ਆ, ਕਿਸੇ ਗੁਰਦੁਆਰੇ ਦੇ ਵਿੱਚ ਉਹ ਲੈਕਚਰ ਕਰ ਰਹੇ ਆ, ਤੇ ਕੈਨੇਡਾ ਦੀ ਜਿਹੜੀ ਗਵਰਨਮੈਂਟ ਜਿਹੜੀ ਹੈਗੀ ਆ ਉਹਨਾਂ ਨੂੰ ਪੋਲੀਟੀਕਲ ਸਟੇ ਦੇਣਾ ਚਾਹੁੰਦੀ ਸੀ ਵੀ ਤੁਹਾਡੇ ਜਾਨ ਤੁਹਾਡੇ ਪਰਿਵਾਰ ਨੂੰ ਖਤਰਾ ਹੈ ਕਿ ਤੁਸੀਂ ਐਡਾ ਵੱਡਾ ਕੰਮ ਕਰ ਦਿੱਤਾ ਹੈਗਾ ਗਵਰਨਮੈਂਟ ਦੇ ਖਿਲਾਫ, ਜਾਂ ਉਥੋਂ ਦੇ ਪੋਲੀਟੀਕਲ ਸਿਸਟਮ ਦੇ ਖਿਲਾਫ, ਜਾਂ ਉਥੋਂ ਦੇ ਪੁਲਿਸ ਸਿਸਟਮ ਦੇ ਉੱਤੇ ਤੁਸੀਂ ਐਡੀ ਵੱਡੀ ਚੋਟ ਮਾਰੀ ਹੈ ਵੀ 25,000 ਮੁੰਡੇ ਜਿਹੜੇ ਹੈਗੇ ਆ ਨਜਾਇਜ਼ ਜਿਹੜੇ ਮਾਰੇ ਆ, ਤੁਸੀਂ ਪ੍ਰੂਵ ਕਰ ਚੁੱਕੇ ਆ, ਹੁਣ ਗਵਰਨਮੈਂਟ ਤੁਹਾਨੂੰ ਟਾਰਗੇਟ ਕਰ ਸਕਦੀ ਹੈ ਤੇ ਤੁਸੀਂ ਸਾਡੇ ਤੋਂ ਪੋਲੀਟੀਕਲ ਸਟੇ ਲਓ ਇਸ ਚੀਜ਼ ਦੀ। ਬਟ ਉਹ ਕਹਿੰਦੇ ਉਹਨਾਂ ਦੇ ਹੀ ਰਿਫਿਊਜ਼ ਦੈਟ, ਤੇ ਉਹਨਾਂ ਨੇ ਇਹ ਕਿਹਾ ਵੀ ਮੈਂ ਜਾ ਕੇ ਇੱਥੇ ਬੈਠ ਕੇ ਗੱਲ ਨਹੀਂ ਕਰਨੀ, ਮੈਂ ਜਾ ਕੇ ਉਹਨਾਂ ਫੈਮਲੀਜ਼ ਦੇ ਵਾਸਤੇ ਫਾਈਟ ਕਰਨੀ ਹੈ, ਤੇ ਮੈਨੂੰ ਪਤਾ ਵੀ ਮੇਰੀ
ਡੈਥ ਵੀ ਹੋ ਸਕਦੀ, ਉਹ ਉਸੇ ਵੇਲੇ ਕਹਿ ਗਏ। ਬਟ ਮੈਨੂੰ ਇਹ ਡੈਥ ਵੀ ਜਿਹੜੀ ਐਕਸੈਪਟ ਹੈ ਫॉर द ਸੇਕ ਆਫ ਦੋਜ਼ ਫੈਮਲੀਜ਼ ਜਿਨ੍ਹਾਂ ਨੇ ਜਿਹੜਾ ਹੈਗਾ ਐਡਾ ਵੱਡਾ ਜਿਹੜਾ ਜ਼ੁਲਮ ਜਿਹੜਾ ਉਹ ਕਾਲੇ ਦੌਰ ਦਾ, ਜਿਹਨੂੰ ਅਸੀਂ ਕਾਲਾ ਦੌਰ ਕਹਿੰਦੇ ਹਾਂ, ਬਲੈਕ ਪੀਰੀਅਡ in Punjab history in 80s and 90s, in between that it happens, ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਹੋਈਆਂ। ਤੇ ਗਿਆਨੀ ਧਰਮ ਸਿੰਘ ਜੀ ਆਸਟ੍ਰੇਲੀਆ ਤੋਂ ਸਾਡੇ ਨਾਲ ਜੁੜੇ ਹੈਗੇ ਆ। ਭਾਈ ਸਾਹਿਬ, ਭਾਈ ਜਸਵੰਤ ਸਿੰਘ ਜੀ ਦੇ ਬਾਰੇ ਗੱਲ ਕਰ ਰਹੇ ਆ। ਤੁਸੀਂ ਤਾਂ ਕਿਉਂਕਿ ਉਸ ਵੇਲੇ ਪੂਰੀ ਜਵਾਨੀ 'ਚ ਵੀ ਹੋਵੋਗੇ, ਤੁਸੀਂ ਤਾਂ ਇਹ ਸਮਾਂ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਨਾਲ ਦੇਖਿਆ ਵੀ ਹੈਗਾ, ਤੁਸੀਂ ਦੇਖਿਆ ਹੋਏਗਾ। ਤੁਸੀਂ ਇਹਨਾਂ ਬਾਰੇ ਜਾਣਦੇ ਆ ਜਾਂ ਇਹਨਾਂ ਤੋਂ ਬਾਅਦ ਦੇ ਵਿੱਚ ਜਿੰਨਾ ਵੀ ਆਪਾਂ ਜਾਣ ਸਕਦੇ ਹਾਂ, ਤੁਸੀਂ ਇਹਦੇ ਬਾਰੇ ਮੈਨੂੰ ਲੱਗਦਾ ਵੀ ਬਹੁਤ ਵਧੀਆ ਤਰੀਕੇ ਨਾਲ ਬਿਆਨ ਕਰ ਸਕਦੇ, ਆਪਣੇ ਵਿਚਾਰ ਰੱਖੋ ਇਹਦੇ ਵਿੱਚ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਜੀ ਨੇ ਵੀ ਬਹੁਤ ਕੁਝ ਬੜੇ ਸੋਹਣੇ ਤਰੀਕੇ ਨਾਲ ਬਿਆਨਕਾਰੀ ਦਿੱਤਾ, ਤੇ ਡਾਕਟਰ ਸਾਹਿਬ ਜੀ ਨੇ ਵੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੋਂ ਉਹਨਾਂ ਦੀ ਫਿਲਾਸਫੀ ਤੇ ਜਿਹੜੇ ਸਾਡੇ ਸਿੱਖੀ ਸਿਧਾਂਤ ਉਹਨਾਂ ਬਾਰੇ ਜ਼ਿਕਰ ਕਰਦੇ ਆ ਬੜੇ ਸੋਹਣੇ ਲਫ਼ਜ਼ਾਂ 'ਚ ਇਸ ਬਾਰੇ ਦੱਸਿਆ। ਜਿੱਥੋਂ ਤੱਕ ਉਸ ਕਾਲੇ ਦੌਰ ਦਾ ਸੰਬੰਧ ਆ, ਕਿਉਂਕਿ ਆਪਾਂ ਤੇ ਅੱਖਾਂ ਦੇ ਸਾਹਮਣੇ ਦੇਖਿਆ, ਤੇ ਤੁਸੀਂ ਤਾਂ ਗਵਾਹ ਹੈ ਜੀ ਇਸ ਚੀਜ਼ ਦੇ। ਜਦੋਂ ਸ਼੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ, ਮੈਂ ਉਹਨਾਂ ਦਿਨਾਂ 'ਚ ਹੈ ਵੀ ਅੰਮ੍ਰਿਤਸਰ ਸਾਹਿਬ ਹੀ ਸਾਂ, ਕਿਉਂਕਿ ਮਿਸ਼ਨਰੀ ਕਾਲਜ 'ਚ ਅਸੀਂ ਪੜ੍ਹਦੇ ਸੀ ਉਹਨਾਂ ਦਿਨਾਂ 'ਚ। ਤੇ ਉਹ ਇਹੋ ਜਿਹਾ ਹਿਸਾਬ ਕਿਤਾਬ ਸੀ ਉਸ ਵਕਤ ਕਿ ਜਦੋਂ ਖਾੜਕੂ ਜਿਹੜੇ ਜੁਝਾਰੂ ਸੀਗੇ ਉਹਨੇ ਤੇ ਇਹਨਾਂ ਦੇ ਕਾਬੂ ਆਉਂਦੇ ਨਹੀਂ ਸੀ, ਜਾਂ ਆਉਂਦੇ ਸੀਗੇ ਤੇ ਉਹ ਫਿਰ ਸਾਹਮਣੇ ਹਿੱਕਾਂ ਤਾਣ ਕੇ, ਤੇ ਜਿੱਥੇ ਉਹਨਾਂ ਦਾ ਸ਼ਹੀਦੀਆਂ ਹੁੰਦੀਆਂ ਸੀਗੀਆਂ ਉੱਥੇ ਨਾਲ ਦੀ ਨਾਲ ਉਹ ਜਿਹੜੀਆਂ ਪੁਲਿਸ ਸੀਗੇ ਉਹਦਾ ਵੀ ਉਹ ਕਾਫੀ ਨੁਕਸਾਨ ਕਰਦੇ ਸੀਗੇ। ਫਿਰ ਇਹਨਾਂ ਨੇ ਪਿੰਡਾਂ ਦੇ ਵਿੱਚੋਂ ਨੌਜਵਾਨਾਂ ਨੂੰ ਚੁੱਕਣਾ ਸ਼ੁਰੂ ਕਰ ਦਿੱਤਾ। ਇੱਥੋਂ ਤੱਕ ਹੋ ਗਿਆ ਸੀ ਕਿ ਮੈਂ ਆਪਣੇ ਖਾਸ ਕਰਕੇ ਜ਼ਿਲ੍ਹੇ ਅੰਮ੍ਰਿਤਸਰ, ਗੁਰਦਾਸਪੁਰ, ਇਹਨਾਂ 'ਚ ਜ਼ਿਆਦਾ ਹੋਇਆ, ਵੈਸੇ ਤੇ ਸਾਰੇ ਪੰਜਾਬ ਵਿੱਚ ਹੀ ਸੀ। ਤੇ ਜਿਹੜਾ ਨੌਜਵਾਨ ਕੇਸਰੀ ਦਸਤਾਰ ਸਿਰ ਤੇ ਆ, ਭਾਵੇਂ ਛੋਟੀ ਆ ਤੇ ਭਾਵੇਂ ਵੱਡੀ ਆ, ਉਹਨਾਂ ਨੂੰ ਉਹ ਚੁੱਕ ਲੈਂਦੇ ਸੀਗੇ। ਤੇ ਕਿਉਂਕਿ ਜੇ ਤੇ ਉਹਨਾਂ ਦੀਆਂ ਉਹ ਲੀਗਲੀ ਤਰੀਕੇ ਦੇ ਨਾਲ ਗ੍ਰਿਫਤਾਰੀਆਂ ਪਾਉਂਦੇ, ਉਹਦਾ ਜਵਾਬ ਦੇਣਾ ਪੈਂਦਾ। ਫਿਰ ਉਹਨਾਂ ਨੂੰ ਇਹਨਾਂ ਨੇ ਜਿਹੜੇ ਚੁੱਕੇ ਜਾਂਦੇ ਸੀਗੇ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਸੀਗਾ। ਮਾਰ ਕੇ ਦਰਿਆਵਾਂ 'ਚ, ਨਦੀਆਂ 'ਚ ਸੁੱਟ ਦਿੱਤਾ ਜਾਂਦਾ ਸੀ। ਫਿਰ ਬਹੁਤ ਸਾਰਿਆਂ ਨੂੰ ਲਾਵਾਰਸ ਲਾਸ਼ਾਂ ਕਹਿ ਕੇ ਤੇ ਉਹਨਾਂ ਨੂੰ ਇਹਨਾਂ ਨੇ ਸਾੜਿਆ। ਤੇ ਜਿਹਦੀ ਗੱਲ ਅਸੀਂ ਕਰ ਰਹੇ ਹਾਂ, ਸਰਦਾਰ ਜਸਵੰਤ ਸਿੰਘ ਖਾਲੜਾ ਹੋਰਾਂ ਦੀ, ਇਹਨਾਂ ਦਾ ਜੀਵਨ ਪਹਿਲੋਂ ਤੋਂ ਹੀ ਬੜਾ ਸਟਰਗਲ ਵਾਲਾ ਰਿਹਾ, ਸੰਘਰਸ਼ਮਈ ਰਿਹਾ। ਤੇ ਇਹਨਾਂ ਸਮਿਆਂ ਦੇ ਵਿੱਚ ਇਹ ਸ਼੍ਰੋਮਣੀ ਅਕਾਲੀ ਦਲ ਜਿਹਦੇ ਨਾਲ ਅੱਜ ਕੱਲ੍ਹ ਬਾਦਲ ਲੱਗਾ ਹੋਇਆ, ਇਹਨਾਂ ਵੱਲੋਂ ਮਨੁੱਖੀ ਅਧਿਕਾਰ ਜਿਹੜੇ ਸੀਗੇ ਉਹਨਾਂ ਦੀ ਜਿਹੜੀ ਬਣੀ ਸੀਗੀ, ਉਹਦੇ ਇਹ ਮੁਖੀ ਸੀਗੇ। ਇਹਨਾਂ ਨੇ ਫਿਰ ਇਹਨਾਂ ਨੇ ਉਹ ਕੇਸ ਲੱਭਣੇ ਸ਼ੁਰੂ ਕੀਤੇ। ਇਹਨਾਂ ਨੇ ਜਾ ਕੇ, ਕਿਉਂਕਿ ਜਿਹੜੇ ਸ਼ਮਸ਼ਾਨ ਘਾਟ ਆ ਉਹਨਾਂ ਦੇ ਵਿੱਚ ਸ਼ਮਸ਼ਾਨ ਘਾਟ ਵਾਲਿਆਂ ਨੂੰ ਰਿਕਾਰਡ ਰੱਖਣਾ ਪੈਂਦਾ ਆ ਵੀ ਕਿਹਦਾ ਸੰਸਕਾਰ ਹੋਇਆ, ਬਾਲਣ ਕਿੱਥੋਂ ਲਿਆ, ਇਹਨਾਂ ਨੂੰ ਜਿਹੜਾ ਮੁਰਦਾ ਉਹਨੂੰ ਲੈ ਕੇ ਕੌਣ ਆਇਆ। ਤੇ ਇਹਨਾਂ ਨੇ ਅੰਮ੍ਰਿਤਸਰ, ਮਜੀਠਾ ਤੇ ਸ਼ਾਇਦ ਤਰਨਤਾਰਨ, ਤਿੰਨ ਤਹਿਸੀਲਾਂ ਦੇ ਵਿੱਚੋਂ ਹੀ ਇਹਨਾਂ ਨੇ ਬਹੁਤ 25,000 ਕੇਸ ਤੇ ਤਕਰੀਬਨ ਕਹਿੰਦੇ ਵੀ ਇਹਨਾਂ ਤੋਂ ਹੀ ਇਹਨਾਂ, ਕਿਉਂਕਿ ਇਕੱਲੇ ਦੁਰਗਿਆਣਾ ਮੰਦਿਰ ਦੀ ਜਿਹੜੀ ਸ਼ਮਸ਼ਾਨ ਘਾਟ ਆ ਉੱਥੋਂ ਹੀ 2097 ਕੇਸ ਲੱਭੇ ਸੀਗੇ। ਤੇ ਜਿਨ੍ਹਾਂ ਦੇ ਵਿੱਚੋਂ ਇਹਨਾਂ ਨੇ ਫਿਰ ਉਹਦੇ ਸਾਰਾ ਬੜੇ ਤਰੀਕੇ ਦੇ ਨਾਲ ਸਾਰਾ ਕੁਝ ਲੱਭ ਲਿਆ ਵੀ ਇਹ ਕੌਣ ਸੀ। ਉਹਨਾਂ ਚੋਂ ਕੁਝ ਸੀਗੇ ਜਿਹੜੇ ਵੀ ਪੱਕੇ ਹੀ ਲੱਭ ਲਏ ਸੀ, ਜਿਨ੍ਹਾਂ ਦੇ ਐਡਰੈਸ ਵਗੈਰਾ ਵੀ, ਕੁਝ ਸੀਗੇ ਜਿਨ੍ਹਾਂ ਦੇ ਬਾਰੇ ਜਾਣਕਾਰੀ ਸੀ ਪਰ ਪੂਰੀ ਨਹੀਂ, ਕੁਝ ਸੀਗੇ ਜਿਨ੍ਹਾਂ ਦੇ ਬਾਰੇ ਪਤਾ ਨਹੀਂ ਲੱਗ ਸਕਿਆ, ਕਿਉਂਕਿ ਉਦੋਂ ਲੋਕ ਵੀ ਡਰਦੇ। ਕਿਉਂਕਿ ਮੈਂ ਮੇਰੇ ਚਾਚਾ ਜੀ ਦਾ ਲੜਕਾ ਜਿਹੜਾ ਨੌਜਵਾਨ ਚੁੱਕ ਲਿਆ ਸੀਗਾ, ਤੇ ਤੁਸੀਂ ਹਿਸਾਬ ਲਾ ਲਓ ਵੀ ਚਾਚੇ ਨੇ ਜਾ ਕੇ ਥਾਣੇ ਦੇ ਵਿੱਚ ਉਹਦੇ ਕੋਲ ਬਿਆਨ ਲਿਖਾ ਲਏ ਸੀਗੇ, ਨਹੀਂ ਤੇ ਤੁਹਾਨੂੰ ਸਾਰੇ ਪਰਿਵਾਰ ਨੂੰ ਨਹੀਂ ਛੱਡਣਾ, ਜਾਂ ਬਿਆਨ ਦੇ ਵੀ ਇਹਦਾ ਸਾਡੇ ਨਾਲ ਕੋਈ ਲਿੰਕ ਨਹੀਂ ਗਾ, ਇਹ ਸਾਡਾ ਕੁਛ ਨਹੀਂ ਲੱਗਦਾ, ਇਹ ਅਸੀਂ ਬੇਦਖਲ ਕੀਤਾ ਹੋਇਆ। ਏਦਾਂ ਦੇ ਹਾਲਾਤ ਸੀਗੇ ਉਹਨਾਂ ਸਮਿਆਂ ਦੇ ਵਿੱਚ। ਤੇ ਇਹ
ਸਰਦਾਰ ਜਸਵੰਤ ਸਿੰਘ ਖਾਲੜਾ ਹੋਰਾਂ ਨੇ 25,000 ਇਹ ਜਿਹੜੀਆਂ ਲਾਸ਼ਾਂ। ਮੈਂ ਤੁਹਾਡੀ ਮੈਂ ਰੁਕਣੀ ਗੱਲ ਵਾ, ਇਹ ਅੰਮ੍ਰਿਤਸਰ ਦੇ ਸਿਰਫ 3 ਤਹਿਸੀਲਾਂ ਦਾ ਰਿਕਾਰਡ ਸੀਗਾ, ਯਾਨੀ ਕਿ ਅਜੇ ਅੰਮ੍ਰਿਤਸਰ ਦੀਆਂ 9 ਤਹਿਸੀਲਾਂ ਤੇ 9 ਦੇ ਵਿੱਚ 3 ਤਹਿਸੀਲਾਂ ਵਿੱਚ 25,000 ਮੁੰਡਾ ਮਾਰਦਾ ਸੀ, ਤੁਹਾਡੇ ਕਹਿਣ ਦਾ ਮਤਲਬ। ਹਾਂ, ਇਹ ਇਸ ਤਰ੍ਹਾਂ ਅਸੀਂ ਸੁਣਦੇ ਡਾਕਟਰ ਰਹੇ ਸਾਹਿਬ ਹਾਂ। ਦੇਖ ਲਓ ਜੀ ਕਿੰਨੀ ਬੁਰੀ ਹਾਲਤ ਸੀ ਵੀ 9 ਤਹਿਸੀਲਾਂ ਵਿੱਚੋਂ ਸਿਰਫ 3 ਤਹਿਸੀਲਾਂ ਦਾ ਇੱਕ ਰੈਕੋਰਡ ਸੀ, ਉਹ ਚ 25,000 ਮੁੰਡਾ ਮਾਰਿਆ, ਤੇ ਪੂਰੇ ਪੰਜਾਬ ਵਿੱਚ ਕਿੰਨੇ ਮਾਰੇ ਹੋ ਗਏ ਵੀ ਕਹਿਣਾ ਬੇਅੰਤ ਤੇ ਕੋਈ ਸ਼ੱਕ ਨਹੀਂ। ਇਸੇ ਕਰਕੇ ਗਵਰਨਮੈਂਟ ਦੇ ਜਿਹੜੇ ਅੰਕ ਨੇ ਨਾ, ਉਹ ਆਮ ਤੌਰ ਤੇ ਝੂਠੇ ਹੁੰਦੇ ਨੇ। ਜਿਹੜੇ ਅਸਲੀਅਤ ਹੈ ਉਹ ਤਾਂ ਦੂਜੇ ਪ੍ਰਾਈਵੇਟ ਆਰਗੇਨਾਈਜੇਸ਼ਨ ਹੀ ਲੱਭ ਸਕਦੀਆਂ ਨੇ। ਗਵਰਨਮੈਂਟ ਤਾਂ ਮੁੱਢ ਤੋਂ ਹੀ ਲੋਕਾਂ ਦੀ ਨਜ਼ਰ ਦੇ ਘੱਟਾ ਪਾਉਂਦੀ ਹੈ ਕਿ ਵੀ ਉਹਨਾਂ ਨੂੰ ਕਿਵੇਂ ਅਸੀਂ ਦਬਾ ਕੇ ਰੱਖੀਏ ਤੇ ਕਿਵੇਂ ਉਹਨਾਂ ਨੂੰ ਝੂਠ ਮੂਠ ਰਿਪੋਰਟ ਦੇ ਕੇ ਆਪਣੇ ਵੱਲ ਲਾਈਏ, which is sad, ਜਿਹੜੀ ਗੁਰਮਤਿ ਫਿਲਾਸਫੀ ਦੇ ਬਿਲਕੁਲ ਵਿਰੁੱਧ ਗੱਲ ਹੈ। ਬਿਲਕੁਲ ਗਿਆਨੀ ਧਰਮ ਸਿੰਘ ਜੀ, ਤੁਸੀਂ ਹੁਣ ਕਰੋ। ਹਾਂਜੀ, ਉਹ ਕਾਲਾ ਦੌਰ ਏਦਾਂ ਦਾ ਸੀਗਾ ਵੀ ਜਿਹੜਾ ਅਸੀਂ 18ਵੀਂ ਸਦੀ ਦਾ ਜਦੋਂ ਆਪਣਾ ਇਤਿਹਾਸ ਪੜ੍ਹਦੇ ਹਾਂ ਤੇ ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖੇ ਜਾਂਦੇ ਸੀਗੇ, ਤੇ ਉਹ ਉਦੋਂ ਵਾਲਾ ਹਿਸਾਬ ਕਿਤਾਬ ਸੀਗਾ। ਉਹਦਾ ਫਰਕ ਸਿਰਫ ਇੰਨਾ ਸੀਗਾ ਕਿ ਉਹ ਸ਼ਰੇਆਮ ਕਰਦੇ ਸੀਗੇ, ਉਹਦੇ ਨਾਲ ਸਿੱਖ ਲੜਦੇ ਵੀ ਸੀ ਤੇ ਆਪਣਾ ਬਚਾਅ ਵੀ ਕਰ ਲੈਂਦੇ ਸੀ। ਇੱਥੇ ਇਹ ਨਹੀਂ ਸੀਗਾ ਪਤਾ ਭਈ ਕਦੋਂ ਕਿਹਨੂੰ ਚੁੱਕ ਲੈਣਾ ਵਾ, ਤੇ ਫਿਰ ਚੁੱਪ ਚਪੀਤੇ ਹੀ। ਫਿਰ ਫਰਕ ਇਹ ਵੀ ਸੀਗਾ ਕਿ ਜਿਹੜੀ ਪੁਲਿਸ ਸੀਗੀ, ਪੁਲਿਸ ਤੇ ਆਪਣੇ ਹੀ ਪਰਿਵਾਰਾਂ ਦੇ ਸਿਪਾਹੀ ਸੀਗੇ, ਪਰ ਉਹਨਾਂ ਦਾ ਵੀ ਹਾਲ ਇਹ ਹੁੰਦਾ ਸੀਗਾ ਭਈ ਜੇ ਉਹ ਥੋੜਾ ਜਿੰਨਾ ਵੀ ਨਰਮੀ ਵਰਤਦੇ ਆ ਜਾਂ ਕਿਤੇ ਥੋੜਾ ਜਿਹਾ ਉਹ ਰੱਖਦੇ ਤੇ ਉੱਪਰੋਂ ਉਹਨਾਂ ਦੇ ਉੱਪਰ ਹੀ ਕੇਸ ਪਾ ਕੇ ਤੇ ਉਹਨਾਂ ਨੂੰ ਖਤਮ ਕਰ ਦਿੰਦੇ। ਹਾਂ, ਇਹੋ ਜਿਹੇ ਕਈ ਉਦਾਹਰਨਾਂ ਹੈਗੀਆਂ ਨੇ ਜਿਨ੍ਹਾਂ ਦਾ ਮੈਨੂੰ ਪਤਾ ਵੀ ਆ। ਤੇ ਉਹ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਸੀਗੇ ਕਿ ਹਰ ਬੰਦੇ ਨੂੰ ਰਾਤ ਨੂੰ ਇਹ ਹੁੰਦਾ ਸੀਗਾ ਵੀ ਪਤਾ ਨਹੀਂ ਸਵੇਰ ਚੜੂਗੀ ਤੇ ਕਿਹੋ ਜਿਹੀ ਚੜੂਗੀ। ਹਾਂਜੀ, ਪੁਲਿਸ ਵਾਲੇ ਖਾੜਕੂਆਂ ਦੇ ਰੂਪ ਦੇ ਵਿੱਚ ਆ ਕੇ ਪਹਿਲੋਂ ਲੰਗਰ ਪਾਣੀ ਛਕ ਲੈਣਾ, ਫਿਰ ਅਗਲੇ ਦਿਨ ਸਵੇਰੇ ਹੀ ਪੁਲਿਸ ਦੀਆਂ ਵਰਦੀਆਂ ਪਾ ਕੇ ਆ ਜਾਣਾ ਕਿ ਤੁਸੀਂ ਖਾੜਕੂਆਂ ਨੂੰ ਰੋਟੀ। ਲੋਕ ਇੰਨੇ ਪੀੜਤ ਸੀਗੇ, ਖਾਸ ਕਰਕੇ ਜਿਹੜੇ ਡੇਰਿਆਂ ਤੇ ਰਹਿਣ ਵਾਲੇ ਸੀਗੇ, ਕਿ ਨਾ ਤੇ ਉਹਨਾਂ ਦੀ ਜਾਨ ਉਧਰੋਂ ਸੁਖੀ ਸੀ ਨਾ ਉਧਰੋਂ। ਵੀ ਜੇ ਉਹ ਨਹੀਂ ਰੋਟੀ ਖਵਾਉਂਦੇ ਤੇ ਫਿਰ ਉਹ ਜਿਹੜੇ ਖਾੜਕੂਆਂ ਦੇ ਰੂਪ ਦੇ ਵਿੱਚ ਆਏ ਨੇ ਉਹਨਾਂ ਨੇ ਕੋਈ ਲਿਹਾਜ਼ ਨਹੀਂ ਕਰਨਾ। ਤੇ ਜੇ ਹੁਣ ਪੁਲਿਸ ਵਾ ਤੇ ਉਹਨਾਂ ਕੋਲ ਮੁੱਕਰ ਵੀ ਨਹੀਂ ਸਕਦੇ ਕਿਉਂਕਿ ਆਪ ਹੀ ਤੇ ਰੋਟੀ ਖਾ ਕੇ ਗਏ, ਆਪ ਤੇ ਰੋਟੀ ਖਾ ਕੇ। ਹਾਂਜੀ, ਤੇ ਇਸ ਕਰਕੇ ਉਹ ਹਾਲਾਤ ਜਿਹੜੇ ਬਹੁਤ ਜ਼ਿਆਦਾ ਭਿਆਨਕ ਸੀ। ਤੇ ਸਰਦਾਰ ਜਸਵੰਤ ਸਿੰਘ ਖਾਲੜਾ ਜਿਹੜੇ ਸੀਗੇ, ਇਹਨਾਂ ਨੇ ਇੱਕ ਹਿਸਾਬ ਨਾਲ ਉਦੋਂ ਫਿਰ ਥੋੜੀ ਠੱਲ ਪੈਂਦੀ ਆ ਕਿਉਂਕਿ ਸਾਰੀ ਦੁਨੀਆ ਦੇ ਵਿੱਚ ਨਸ਼ਰ ਹੋ ਗਈ ਇਹ ਗੱਲ। ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਹਿੰਦੇ ਗਵਰਨਮੈਂਟ ਵੀ ਫਸ ਗਈ। ਹਾਂਜੀ, ਗਵਰਨਮੈਂਟ ਵੀ ਫਸ ਗਈ। ਤੇ ਸਰਦਾਰ ਜਸਵੰਤ ਸਿੰਘ ਮਾਰਨ ਤੋਂ 2 ਦਿਨ ਪਹਿਲੋਂ ਇਹਨਾਂ ਦਾ ਬਿਆਨ ਸੀਗਾ ਵੀ ਮੇਰੇ ਕੋਲ ਵੀ ਕੋਈ MLA ਕਾਂਗਰਸ ਦਾ ਆਇਆ ਤੇ ਉਸਨੇ ਨਾਂ ਨਹੀਂ ਦੱਸਿਆ ਕਿ ਬਾਅਦ ਪਰ ਉਹਨਾਂ ਦੀ ਜ਼ਿੰਦਗੀ ਖਤਮ ਹੋ ਗਈ। ਤੇ ਉਸਨੇ ਦੱਸਿਆ ਕਿ ਤੁਹਾਨੂੰ ਕਤਲ ਕੀਤਾ ਜਾ ਸਕਦਾ। ਕਹਿੰਦੇ ਵੀ ਇਸ ਗੱਲ ਦੀ ਮਨਜ਼ੂਰੀ ਜਿਹੜੀ ਆ ਸਾਡੀ ਜਿਹੜੀ ਹੈਗੀ ਆ ਸਰਕਾਰ ਉਹਦੇ ਕੋਲੋਂ ਲੈ ਲਈ ਆ। ਇਹਨੇ ਪੁਲਿਸ ਨੇ KPS ਗੇਲੀ ਸੀਗਾ ਉਸ ਵਕਤ, ਤੇ ਬੇਅੰਤ ਸਿੰਘ ਮਾਰਤਾ ਸੀ ਨਾ, ਬੇਅੰਤ ਸਿੰਘ ਮਾਰ ਦਿੱਤਾ ਸੀ ਉਸ ਤੋਂ ਬਾਅਦ ਦੀ ਗੱਲ। ਤੇ ਹਾਂ, ਬੇਅੰਤ ਸਿੰਘ ਹੈਗਾ ਸੀਗਾ, ਉਹ 31 ਅਗਸਤ ਨੂੰ ਮਾਰਿਆ ਹੈਗਾ। ਇਹ ਬੇਅੰਤ ਸਿੰਘ ਦੇ ਹੁੰਦਿਆਂ ਦੀ ਗੱਲ ਆ। ਬੇਅੰਤ ਸਿੰਘ ਨੇ ਹੀ ਇਹ ਆਗਿਆ ਦਿੱਤੀ ਸੀਗੀ, ਪਰ ਜਸਵੰਤ ਸਿੰਘ ਖਾਲੜਾ ਤੋਂ ਪਹਿਲਾਂ ਹੀ ਉਹ ਵੈਸੇ ਜਿਹੜਾ ਇਹ ਬੇਅੰਤ ਸਿੰਘ ਆ ਮਾਰਿਆ ਗਿਆ। ਇਹਨੂੰ 31 ਅਗਸਤ ਨੂੰ ਮਾਰਿਆ ਗਿਆ। ਇਹਨਾਂ ਨੂੰ ਅੱਜ ਚੱਕਿਆ ਹੈਗਾ। ਹਾਂ, ਤੇ ਉਸੇ ਦੇ ਕੇਸ ਦੇ ਵਿੱਚ ਇਹਨਾਂ ਨੂੰ ਫੜਿਆ ਗਿਆ ਤੇ ਮੁੜ ਕੇ ਇਹਨਾਂ ਨੇ ਕਿਹਾ ਵੀ ਕਿਉਂਕਿ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਇਮਾਨਦਾਰ ਲੋਕ ਹੁੰਦੇ ਉਹ ਦੱਸ ਵੀ ਦਿੰਦੇ ਵੀ ਇਹ ਵੀ ਦੱਸਿਆ ਗਿਆ ਵੀ ਪੁਲਿਸ ਵਾਲਿਆਂ ਦੀਆਂ ਧਮਕੀਆਂ ਹੁੰਦੀਆਂ ਨੇ ਮੈਨੂੰ ਵੀ ਜਿੱਥੇ 25,000 ਲਾਸ਼ਾਂ ਦਾ ਉੱਥੇ 1 ਲਾਸ਼ ਦਾ ਹੋਰ ਵੀ ਅਸੀਂ ਹਿਸਾਬ ਦੇ ਲਾਂਗੇ ਤੇ ਵੀ ਤੈਨੂੰ ਵੀ ਉਹਨਾਂ ਲਾਸ਼ਾਂ ਦੇ ਵਿੱਚ ਹੀ ਕਰ ਦਿਆਂਗੇ। ਪਰ ਇਹ ਡਟੇ ਰਹੇ। ਇਹਨਾਂ ਦੇ ਅੰਦਰ ਸਿੱਖੀ ਦਾ ਦਰਦ ਤੇ ਉਹ ਜਿਹੜਾ ਉਹ ਨੌਜਵਾਨਾਂ ਦੇ ਨਾਲ ਕਤਲੇਆਮ ਜਿਹੜੀ ਹੋ ਰਹੀ ਸੀ ਇਹਨਾਂ ਕੋਲ ਬਰਦਾਸ਼ਤ ਨਹੀਂ ਸੀ ਹੁੰਦਾ। ਫਿਰ ਉਹ ਜੋ
ਹੋਣਾ ਸੀਗਾ। ਫਿਰ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਮੈਂ ਅੱਜ ਹੀ ਇੱਕ ਪੜ੍ਹਨ ਡਿਆ ਸੀਗਾ ਵੀ ਇੱਕ ਸਿਪਾਹੀ ਜਿਹਦੀ ਡਿਊਟੀ ਲਾਈ ਗਈ ਸੀਗੀ ਇਹਨਾਂ ਨੂੰ ਰੋਟੀ ਮੈਂ ਪੜ੍ਹਿਆ ਹਾਂਜੀ ਕੁਲਦੀਪ ਸਿੰਘ ਦਾ ਨਾਂ ਕਰਕੇ ਨਾ ਹਾਂਜੀ ਹਾਂਜੀ, ਜਿਹੜਾ ਪਹਿਲੇ ਰੋਪੜ ਸੀਗਾ ਤੇ ਉੱਥੋਂ ਫਿਰ ਅਜੀਤ ਸੰਧੂ ਦੇ ਨਾਲ ਹੀ ਉਧਰ ਹੋ ਗਿਆ ਸੀਗਾ ਟ੍ਰਾਂਸਫਰ। ਤੇ ਉਹ ਤੁਸੀਂ ਪੜ੍ਹੀ ਆ ਵੀ ਉਹ ਕਹਿੰਦਾ ਕਿ ਮੇਰੀ ਜਦੋਂ ਡਿਊਟੀ ਲੱਗੀ ਤੇ ਇਹਨਾਂ ਨੂੰ ਥਾਣੇ ਤੋਂ ਬਾਹਰ ਕਿਸੇ ਕਾਲ ਕੋਠੜੀ ਦੇ ਵਿੱਚ ਰੱਖਿਆ ਗਿਆ ਸੀਗਾ। ਤੇ ਜਦੋਂ ਕਹਿੰਦੇ ਮੈਂ ਜਿੰਦਰਾ ਖੋਲ ਕੇ ਅੰਦਰ ਗਿਆ ਤੇ ਦਮੋਈ ਪਏ ਹੋਏ ਸੀਗੇ ਫਰਸ਼ ਦੇ ਉੱਪਰ, ਕਿੰਨਾ ਕੁ ਕੁੱਟਿਆ, ਕਿੰਨਾ ਕੁ ਟਾਰਚਰ ਕੀਤਾ ਹੋਊਗਾ ਇਹ ਤੇ ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ, ਕਿਉਂਕਿ ਮੇਰੇ ਇਹਨਾਂ ਨੇ ਇਹ ਵੀ ਦੱਸਿਆ ਵੀ ਜਿਹੜਾ ਪੁਲਿਸ ਆਫੀਸਰ ਸੀ ਜਿਹੜਾ ਅਜੀਤ ਸੰਧੂ ਦਾ ਹੁੰਦਾ, ਕਹਿੰਦੇ ਹੁਣ ਆਪ ਉਹਨਾਂ ਨੂੰ ਜਿਹੜਾ ਹੈਗਾ ਆ ਮਾਰਿਆ ਉਸ ਵੇਲੇ, ਆਪ ਉਹਨਾਂ ਤੇ ਜ਼ੁਲਮ ਕੀਤਾ। ਪੁਲਿਸ ਵਾਲਿਆਂ ਨੂੰ ਵੀ ਉਹਨੇ ਕਹਿਤਾ ਵੀ ਇਹਨਾਂ ਨੂੰ ਪਿੱਛੇ ਕਰ ਦੋ, ਇਹਨੂੰ ਲਾਸਟ ਟਾਈਮ ਮੈਂ ਮਾਰਨਾ। ਫਿਰ ਕਹਿੰਦੇ ਵੀ ਕਾਲ ਕੋਠੜੀ ਦੇ ਅੰਦਰ ਹੀ ਉਹਨਾਂ ਨੂੰ ਸ਼ੂਟ ਕਰ ਦਿੱਤਾ। Yeah, I think this is so sad. Thank you, Gyani ji, for presenting that program, giving us the details. But the sad thing is that our enemy is not outside, but it is within the Sikh community. Within. So lots of time we are blaming others. You know, Indira Gandhi did this and so did. People in power do those things. But the question is, how come our own people, when they are in power, they persecute us? ਡਾਕਟਰ ਸਾਹਿਬ ਜੇ ਇਹਦੇ ਵਿੱਚ ਪਤਾ ਗੱਲ ਕੀ ਹੈ, ਮੈਂ ਤੁਹਾਨੂੰ ਇਹਦੇ ਵਿੱਚ ਇਹ ਗਵਰਨਮੈਂਟ ਨੇ ਦਾੜੀਆਂ ਵਾਲੇ ਚਿਹਰੇ ਤਿਆਰ ਕੀਤੇ ਹੁੰਦੇ। ਹੁਣ ਜਿੱਦਾਂ ਲੀਡਰ ਆ ਬਾਦਲ ਆ ਜਾਂ ਬੇਅੰਤ ਸਿੰਘ ਸੀ ਜਾਂ ਕੋਈ ਵੀ, ਉਹ ਸਾਡੇ ਚੋਂ ਤਿਆਰ ਕਰਕੇ, ਜਿਹਦਾ ਗੁਰਬਾਣੀ 'ਚ ਲਿਖਿਆ ਨਾ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ, ਉਹ ਵਾਲੀ ਗੱਲ ਹੈ ਵੀ ਸਾਡੇ ਚੋਂ ਸਾਡੇ ਬੰਦੇ ਤਿਆਰ ਕਰਕੇ ਗਵਰਨਮੈਂਟ ਨੇ ਸਾਡੇ ਚੋਂ ਸਾਡੇ ਬੰਦੇ ਯੂਜ਼ ਕੀਤੇ ਤੇ ਆਪਣੇ ਤੇ ਗੱਲ ਨਹੀਂ ਆਉਂਦੀ, ਸਾਨੂੰ ਆਪਸ 'ਚ ਲੜਾ ਦਿੱਤਾ। ਅਸੀਂ ਇੱਕ ਦੂਜੇ ਤੇ ਲਾਲ ਜਾਮ ਉਹਨ ਏਦਾਂ ਕੀਤਾ, ਉਹਨ ਸਿੱਖੀ ਦਾ ਉਹ ਕੀਤਾ, ਸਾਨੂੰ ਆਪਸ 'ਚ ਫਸਾ ਕੇ ਹੁਣ ਤੱਕ ਰੱਖਿਆ। So in other words, Bhai Sahab, the Brahmanwad, which Guru Sahib tried to get us out of it, when he says jabe gahe bipran ki reet ab na karo inki prateet. So Brahmanwad is divide and rule. Although we say that British people did it, but they didn't. They recognize that's how India operates. Divide and rule. That's what caste system is all about. That's why Guru Sahib did all the arrangements, Amrit Chkauna and all that, to get rid of all this caste system, bringing people together equal at all levels. But what happens is we keep on giving into the Brahmanwad. Brahmanwad keeps showing one way or another. So we have never really followed the philosophy of our gurus, while we keep on following the same one way or another divide and rule situation. And then how are we different from any other community? Sadi vilakhanta, which is called uniqueness, where has that gone? Very unfortunate ਜਦੋਂ ਅਸੀਂ ਇਹ ਚੀਜ਼ਾਂ ਨੂੰ ਕਰਦੇ ਆ ਨਾ, ਜਦੋਂ ਅਸੀਂ ਇਹ ਚੀਜ਼ਾਂ ਨੂੰ ਦੇਖਦੇ ਆ ਤੇ ਉਹ ਚੋਲੇ ਜਿਹੜੇ ਪਾ ਕੇ ਸਾਡੇ ਵਾਲੇ ਸਾਡੇ 'ਚ ਹੀ ਉਹਨਾਂ ਨੇ ਬੰਦੇ ਬਾੜ ਦਿੱਤੇ, ਉੱਪਰੋਂ ਦੇਖਣ ਨੂੰ ਦਾੜੀਆਂ ਵਾਲੇ ਦਸਤਾਰਾਂ ਵਾਲੇ ਤੇ ਬਟ ਉਹ ਜਿਹੜੇ ਹੈਗੇ ਆ ਉਹਨਾਂ ਦੇ ਪਿੱਛੋਂ ਮੋਟਿਵਸ ਤਾਂ ਇਹ ਸੀ ਵੀ ਅਸੀਂ ਆਪਣੀਆਂ ਪਦਵੀਆਂ ਵਧਾਈਏ। ਜਿਹੜੇ ਪੁਲਿਸ ਆਫੀਸਰ ਸੀਗੇ ਉਹਨਾਂ 'ਚੋਂ ਵੀ ਸਾਰੇ ਪੱਗਾਂ ਬੰਨਣ ਵਾਲੇ ਸੀਗੇ, ਕੋਈ ਇਹ ਥੋੜ੍ਹਾ ਸੀਗਾ ਵੀ ਕੋਈ ਜੇ ਤੁਸੀਂ ਖੜੇ ਕਰ ਦੋ, ਖੜੇ ਕਰਕੇ ਅਸੀਂ ਬੰਦੇ ਨੂੰ ਪਛਾਣੀਏ ਗੁਣ ਤੋਂ। ਕਹਿਣ ਦਾ ਮਤਲਬ ਤਾਂ ਇਹ ਹੈ ਗੁਣ ਉਹਨਾਂ ਵਿੱਚ ਕੋਈ ਹੈ ਨਹੀਂ ਸੀ, ਮਗਰ ਚਿਹਰੇ ਉਹਨਾਂ ਦੇ ਕਈ ਵਾਰੀ ਸਾਡੇ ਤੋਂ ਵੀ ਜ਼ਿਆਦਾ ਪ੍ਰਭਾਵਸ਼ਾਲੀ ਸੀਗੇ। Look at the fall of the Sikh Empire. You know, Dhyan Singh and Gulab Singh and all those, Hira Singh, they were all the same way. You know, Maharaj Ranjit Singh, after he died, within 10 years, the whole thing collapsed like a house of cards. The Sikh kingdom, which was produced after so many sacrifices. Same thing happens again. After partition, you know, first the partition should have not taken place. Our people should have remained in Pakistan where it is. And, you know, if we could stay, if we wanted a Khalistan or we wanted a, you know, unity and Sikhs, we should not have accepted the partition of Punjab. But somehow under one influence or another we did. And then we kept dividing the Punjab into Haryana, Himachal Pradesh, this thing and that thing and all that. And that was all for the sake of the selfishness of these people, whether it was Badal or somebody else. But we forget that division is not the Sikh way of life. It is the bringing people together and binding them together, and that's the Sikh way of life. And we have gone away from it, and the result is we fall prey to these kind of difficult situations.
So our treatment lies in our Guru Granth Sahib. Our treatment lies in following the Vichardhara of Guru Granth Sahib and then trying to build our new civilization. But we have so far not been successful in that. ਕਿਉਂਕਿ ਹਰ ਵਾਰੀ ਗੌਰਮੈਂਟ ਜਿਹੜੀ ਹੈ ਨਾ, ਗੌਰਮੈਂਟ ਜਿਹੜੀ ਹੈਗੀ ਹੈ ਡਾਕਟਰ ਸਾਹਿਬ, ਉਹ ਕਈ ਵਾਰੀ ਅਸੀਂ ਉਹਨਾਂ ਨੂੰ ਰੈਕੋਗਨਾਈਜ਼ ਕਰ ਨਹੀਂ ਪਾਉਂਦੇ, ਆਮ ਪਬਲਿਕ ਨਹੀਂ। ਆਪਾਂ ਤਾਂ ਜਦੋਂ ਅਸੀਂ ਗੱਲਬਾਤ ਕਰਦੇ ਹਾਂ, ਸਾਡਾ ਜਾਂ ਤੁਹਾਡਾ ਲੈਵਲ, ਹਰ ਇੱਕ ਦਾ ਲੈਵਲ ਇੱਕੋ ਜਿਹਾ ਨਹੀਂ ਨਾ। ਜਿਹੜਾ ਆਮ ਬੰਦਾ ਉਹਨਾਂ ਨੂੰ ਸਿੱਖ ਹੀ ਸਮਝਦਾ ਹੈਗਾ। ਜਿਹੜੇ ਗੌਰਮੈਂਟ ਨੇ ਪ੍ਰੋਜੈਕਟ ਕੀਤੇ ਹੁੰਦੇ ਉਹਨਾਂ ਦੇ ਮੋਸਟਲੀ ਦ ਪਬਲਿਕ ਆਫ ਦੈਟ ਟਾਈਪ ਜਿਹੜੀ ਹੈ ਉਹਨਾਂ ਨੂੰ ਵੀ ਉਸ ਤਰ੍ਹਾਂ ਦੀ ਸਮਝਦੀ ਹੈ। ਤੇ ਉੱਥੋਂ ਹੀ ਜਿਹੜੀ ਹੈਗੀ, ਕਿਉਂਕਿ ਹੁਣ ਮਾਸਟਰ ਤਾਰਾ ਸਿੰਘ ਮੁਸਲਿਮ ਲੀਗ ਦਾ ਝੰਡਾ ਸਾੜਦਾ ਹੈਗਾ ਲਾਹੌਰ ਦੇ ਵਿੱਚ, ਤੇ ਜਿਹੜੇ ਮੁਸਲਮਾਨ ਜਿਹੜੇ ਭਰਾ ਸੀ ਉਹ ਸਿੱਖਾਂ ਨੂੰ ਵੀ ਮਾਰਨਾ ਸ਼ੁਰੂ ਕਰ ਦਿੰਦੇ। ਦੈਟਸ ਦਾ ਮੇਨ ਕੋਰਸ। ਉਹਨਾਂ ਨੇ ਸਿੱਖਾਂ ਨੇ, ਮੁਸਲਮਾਨ ਜਿਹੜੇ ਸੀਗੇ ਉਹਨਾਂ ਨੇ ਸਿੱਖਾਂ ਨੂੰ ਕੁਛ ਨਹੀਂ ਸੀ ਕਹਿਣਾ, ਮਗਰ ਉਹਨਾਂ ਗਿਆਨੀ ਮਾਨ ਸਿੰਘ ਝੌਰ ਇੱਕ ਜਗ੍ਹਾ ਤੇ ਇੱਕ ਲੈਕਚਰ ਕਹਿੰਦੇ ਆ, ਕਹਿੰਦੇ ਤਾਰਾ ਸਿੰਘ ਤੋਂ ਗਾਂਧੀ ਨੇ ਤੇ ਨਹਿਰੂ ਨੇ ਮੁਸਲਿਮ ਲੀਗ ਦਾ ਝੰਡਾ ਛੜਾਇਆ ਸੀ, ਇਸ ਕਰਕੇ ਸਿੱਖਾਂ ਨੂੰ ਨੁਕਸਾਨ ਉਠਾਉਣਾ ਪਿਆ। ਸਾਡੇ ਵਿੱਚੋਂ ਹੀ ਜਿਹੜੇ ਹੈਗੇ ਉਹਨਾਂ ਲੋਕਾਂ ਨੂੰ ਸਾਡੇ ਵਿੱਚੋਂ ਤਿਆਰ ਕੀਤਾ ਜਾਂਦਾ, ਏਦਾਂ ਦੇ ਬੰਦਿਆਂ ਨੂੰ ਪ੍ਰੋਜੈਕਟ ਕੀਤਾ ਜਾਂਦਾ ਵੀ ਜਿਹਦੇ ਕਰਕੇ ਸਾਨੂੰ ਉਹ ਫਿਰ ਪੂਰੀ ਕੌਮ ਨੂੰ ਜਿਹੜੀ ਹੈਗੀ ਆ ਏਦਾਂ ਦਾ ਸੰਤਾਪ ਜਿਹੜਾ ਝੱਲਣਾ ਪੈਂਦਾ। ਇਹੀ ਚੀਜ਼ਾਂ ਜਿਹੜੀਆਂ ਇਹ ਤੋਂ ਬਾਅਦ ਜਦੋਂ ਪੁਲਿਸ ਦੇ ਵਿੱਚ ਏਦਾਂ ਦੇ ਉਹਨਾਂ ਨੇ ਬੰਦੇ ਭਰਤੀ ਕੀਤੇ, ਜਾਂ ਫੇਕ ਐਨਕਾਊਂਟਰ ਦੀ ਫੇਕ ਅੱਤਵਾਦ ਵੀ ਉਹਨਾਂ ਨੇ ਬਣਾਏ, ਇੱਕ ਫੇਕ ਟੈਰਰਿਜ਼ਮ ਗਵਰਨਮੈਂਟ ਵੱਲੋਂ ਇੱਕ ਮੈਨੂਪਲੇਟ ਕੀਤਾ ਗਿਆ, ਜਿਹਦਾ ਗਿਆਨੀ ਧਰਮ ਸਿੰਘ ਜੀ ਨੇ ਜ਼ਿਕਰ ਕੀਤਾ ਕਿ ਪੁਲਿਸ ਦੇ ਵਿੱਚੋਂ ਹੀ ਮੁੰਡੇ ਕੁਛ ਏਦਾਂ ਤਿਆਰ ਕੀਤੇ ਗਏ ਜਿਨ੍ਹਾਂ ਦੇ ਸਿਰ ਤੇ ਦਸਤਾਰਾਂ ਸਜਾਉਂਦੇ ਤੇ ਉਹ ਜਾ ਕੇ ਕੁੜੀਆਂ ਦੇ ਨਾਲ ਗਲਤ ਕੰਮ ਕਰਦੇ ਸੀਗੇ, ਜਾਂ ਜਾ ਕੇ ਉਹ ਹਿੰਦੂ ਜੇ ਮੁੰਡੇ ਕੋਈ ਮੋਨੇ ਲੱਭਦੇ ਸੀ ਉਹਨਾਂ ਨੂੰ ਬੱਸਾਂ ਉਤਾਰ ਕੇ ਉਹਨਾਂ ਨੂੰ ਸ਼ੂਟ ਕਰ ਦਿੰਦੇ ਸੀਗੇ, ਤੇ ਨਾਮ ਜਿਹੜਾ ਹੈਗਾ ਸਿੱਖਾਂ ਦਾ ਲਾ ਦਿੰਦੇ ਸੀਗੇ, ਉਹਨਾਂ ਜਥੇਬੰਦੀਆਂ ਨਾਲ ਲਾ ਦਿੰਦੇ ਸੀਗੇ। ਇਹ ਚੀਜ਼ਾਂ ਹੁੰਦੀਆਂ ਗਈਆਂ, ਬਟ ਸਾਡੀ ਪ੍ਰੋਬਲਮ ਇਹ ਆ ਕਿ ਅਸੀਂ ਉਹਨਾਂ ਲੋਕਾਂ ਨੂੰ ਰੈਕੋਗਨਾਈਜ਼ ਨਹੀਂ ਕਰ ਸਕੇ ਵੀ ਇਹ ਚ ਝੂਠਾ ਕਿਹੜਾ, ਇਹ ਚ ਸੱਚਾ ਕਿਹੜਾ। ਠੀਕ ਹੈ, ਭੁਗਤਣਾ ਪਿਆ। ਇਹ ਗੱਲ ਕਰਕੇ ਜਸਵੰਤ ਸਿੰਘ ਜੀ ਨੇ ਜਿਹੜੀ ਕੁਰਬਾਨੀ ਕੀਤੀ ਹੈ, ਜਾਂ ਇਹ ਕੁਰਬਾਨੀ ਹੋਈ ਹੈ ਹਨਾ, ਇਹਦੇ ਪਿੱਛੇ ਇਹੀ ਰੀਜ਼ਨ। ਤੇ ਅਸੀਂ ਤਾਂ ਉਹ ਬੰਦੇ ਦੀ ਇੱਕ ਸਿਦਕ ਦਿਲੀ ਨੂੰ ਸਲਾਮ ਕਰਦੇ ਹਾਂ। ਅਸੀਂ ਇਸ ਕਰਕੇ ਪ੍ਰੋਗਰਾਮ ਕੀਤਾ ਵੀ ਖਤਮ ਸਾਰੇ ਜਣੇ ਕੀਤੇ, ਮਗਰ ਜਿਹੜਾ ਕੈਨੇਡਾ ਦੇ ਵਿੱਚ ਉਹ ਗੁਰਦੁਆਰੇ ਦੇ ਵਿੱਚ ਉਹਨਾਂ ਨੇ ਲੈਕਚਰ ਕੀਤਾ, ਉਹਨੂੰ ਗਵਰਨਮੈਂਟ ਨੇ ਆਫਰ ਕੀਤਾ ਕਿ ਤੇਰੀ ਹੁਣ ਜਾਨ ਨੂੰ ਖਤਰਾ, ਤੂੰ ਵਾਪਸ ਪੰਜਾਬ ਨਾ ਜਾ, ਤੈਨੂੰ ਮਾਰ ਦੇਣਾ ਉਹਨਾਂ ਨੇ। ਵੀ ਤੂੰ ਐਡੇ ਵੱਡਾ ਤੂੰ ਐਵੀਡੈਂਸ ਕੀਤਾ ਹੈਗਾ, ਐਡਾ ਵੱਡਾ ਕੰਮ ਤੂੰ ਕਰ ਦਿੱਤਾ, ਮਗਰ ਉਹ ਫਿਰ ਵੀ ਗਿਆ, ਕਹਿੰਦਾ ਵੀ ਉਹ ਗਰੀਬ ਲੋਕਾਂ ਨੂੰ ਮਾਰ ਦੇਣਾ ਉਹਨੇ, ਜਿਨ੍ਹਾਂ ਤੋਂ ਮੈਂ ਰਿਕਾਰਡ ਇਕੱਠਾ ਕੀਤਾ, ਗਵਰਨਮੈਂਟ ਨੇ ਉਹਨਾਂ ਨੂੰ ਮਾਰ ਦੇਣਾ ਹੈਗਾ। ਉਹ ਫॉर द ਸੇਕ ਆਫ ਦੋਜ਼ ਪੀਪਲ, ਦੋਜ਼ ਇਨੋਸੈਂਟ ਪੀਪਲਸ, ਉਹਦੇ ਵਾਸਤੇ ਜਸਵੰਤ ਸਿੰਘ ਫਿਰ ਦੁਬਾਰਾ ਜਿਹੜਾ ਪੰਜਾਬ ਵਿੱਚ ਜਾਂਦਾ, ਜਿੱਥੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆ ਉਹ ਪੁਲਿਸ ਆਫੀਸਰਸ ਜਿਹੜੇ ਹੈਗੇ ਆ ਉਹਨੂੰ ਖਤਮ ਕਰ ਦਿੰਦੇ ਆ। ਮਗਰ ਗੱਲ ਇੱਥੇ ਆ ਕੇ ਨਿਬੜਦੀ ਹੈ, ਸੱਚ ਸੱਚ ਹੈ, ਝੂਠ ਝੂਠ ਹੈ, ਸੱਚੇ ਆਦਮੀ ਨੂੰ ਹਮੇਸ਼ਾ ਹੀ ਸਲਾਮ ਆ। ਉਹਨਾਂ ਪੁਲਿਸ ਵਾਲਿਆਂ ਨੂੰ ਲਾਹਨਤਾਂ ਪੈਂਦੀਆਂ ਜਿਨ੍ਹਾਂ ਨੇ ਫੇਕ ਐਨਕਾਊਂਟਰ ਕਰਕੇ ਆਪਣੇ ਬੱਚੇ ਕਹਿ ਲਓ, ਆਪਣੇ ਭਰਾਵਾਂ ਦੇ ਬੱਚੇ ਕਹਿ ਲਓ, ਆਪਣੇ ਪਿੰਡਾਂ ਦੇ ਬੱਚੇ, ਆਪਣੇ ਇਲਾਕਿਆਂ ਦੇ ਬੱਚੇ ਮਰਵਾਏ, ਆਪ ਮਰਾਏ ਜਾਂ ਮਾਰੇ, ਉਹਨਾਂ ਨੂੰ ਲਾਹਨਤਾਂ ਪੈਂਦੀਆਂ। ਤੇ ਜਸਵੰਤ ਸਿੰਘ ਖਾਲੜਾ ਵਰਗੇ ਲੋਕਾਂ ਨੂੰ ਸਲਾਮ ਹਮੇਸ਼ਾ ਹੀ ਕੀਤਾ ਜਾਂਦਾ। ਇਹ ਚੀਜ਼ਾਂ, ਇਹ ਗੱਲ ਜਿਹੜੀ ਹੈਗੀ ਅੱਜ ਦਾ ਮੇਰਾ ਇਹ ਕਹਿਣਾ ਸੀ ਵੀ ਏਦਾਂ ਦੇ ਲੋਕਾਂ ਨੂੰ ਹੁਣ ਸਾਨੂੰ ਹਮੇਸ਼ਾ ਸਲਾਮ ਕਰਨਾ ਚਾਹੀਦਾ। ਗਿਆਨੀ ਧਰਮ ਸਿੰਘ ਜੀ, ਕੁਛ ਲਾਸਟ ਕਮੈਂਟ ਕਰਨਾ ਚਾਹੋ ਇਹਦੇ ਉੱਤੇ ਤੁਸੀਂ? ਬਸ ਇਹੋ ਹੀ ਹੈ, ਇੱਥੋਂ ਸਾਨੂੰ ਇੱਕ ਤੇ ਸਬਕ ਇਹ ਆ, ਵੈਸੇ ਤੇ ਸਾਡਾ ਜਿਹੜੀ ਆਮ ਪਬਲਿਕ ਆ ਉਹਨਾਂ ਦੇ ਵਿੱਚ ਜਿਹੜੀ ਜਾਣਕਾਰੀ ਜਿਹੜੀ ਪਹੁੰਚਣੀ ਚਾਹੀਦੀ ਆ ਕਿ ਜਿਹੜਾ ਅੱਜ ਸਾਨੂੰ ਸਭ ਤੋਂ ਵੱਧ ਮਾਰ ਪਾ ਰਹੀ ਆ, ਭਾਵੇਂ ਰਾਜਨੀਤਿਕ ਭਾਵੇਂ ਧਾਰਮਿਕ ਤੌਰ ਤੇ ਜਿਹੜੀ ਸਾਡੇ ਆਗੂ ਨੇ ਉਹਨਾਂ ਤੇ ਕੋਈ ਭਰੋਸੇਯੋਗਤਾ ਨਹੀਂ ਗੀ ਵੀ ਉਹ ਦੁਸ਼ਮਣ ਦੇ ਹੱਥਾਂ ਦੇ ਵਿੱਚ ਸਾਵਧਾਨ ਹੋਣ ਦੀ ਲੋੜ ਆ। ਦੂਸਰਾ ਜਿਹੜਾ ਸਾਡਾ ਸਭ ਤੋਂ ਵੱਡੀ ਜਿਹੜੀ ਗੱਲ ਆ ਕਿ ਅੱਜ ਸਾਡਾ ਸਿੱਖੀ ਕਰੈਕਟਰ ਜਿਹੜਾ ਸੀ ਸਮੁੱਚੇ ਰੂਪ ਦੇ ਵਿੱਚ ਕੌਮ ਦੇ ਵਿੱਚ ਉਹ ਹੈ ਨਹੀਂ, ਜਿਹਦਾ ਸੱਚ ਤੇ ਆਧਾਰਿਤ ਜੀਵਨ ਗੁਰੂ ਦੀ ਸਿੱਖਿਆ ਦੇ ਮੁਤਾਬਕ। ਨਸ਼ਿਆਂ ਦਾ, ਲੱਚਰਤਾ ਦਾ ਜਦੋਂ ਅਸੀਂ ਦੇਖਦੇ ਹਾਂ ਤੇ ਰਿਕਾਰਡ ਟੁੱਟੇ ਪਏ ਨੇ। ਤੇ ਇਸ ਵਾਸਤੇ ਜਿੰਨੇ ਵੀ ਪੰਥ ਦਰਦੀ ਸਭ ਨੂੰ ਆਪੋ ਆਪਣੇ ਪਰਿਵਾਰਾਂ ਚ, ਪਿੰਡਾਂ ਦੇ ਵਿੱਚ ਇਹਦੇ ਲਈ ਸਤਰਕ ਤੇ ਸਾਵਧਾਨ ਹੋ ਕੇ ਤੇ ਕੌਮ ਨੂੰ ਚੜ੍ਹਦੀ ਕਲਾ ਵੱਲ ਲਿਜਾਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਪਰ ਆਹ ਵੇਲੇ ਹਾਲਤ ਇਹੋ ਹੀ ਆ, ਜਿਹੜਾ ਗੁਰੂ ਸਾਹਿਬ ਜੀ ਨੇ ਕਿਹਾ ਕਿ ਰਾਜੇ ਸਿੰਘ ਮੁਕੱਦਮ ਕੁੱਤੇ ਜਾਇਜ਼ ਗਾਇਨ ਬੈਠੇ ਚਾਕਰ ਨਹਿੰਦਾ ਪਾਇਨ ਘਾਓ ਰਤ ਪਿਤ ਕੁੱਤੇ ਹੋ ਚੱਟ ਜਾਹੋ। ਤੇ ਫਿਰ ਅੰਧੇਰਾ ਰਾਹ ਨਾ ਕੋਈ ਵਾਲੀ ਗੱਲ ਹੋਈ ਪਈ ਆ, ਅੰਧੇਰੇ ਰਨ ਕੋਈ। ਹਾਂਜੀ ਬਿਲਕੁਲ ਉਹ ਗੱਲ ਹੋਈ ਪਈ। ਮਗਰ ਸਾਡਾ ਮਕਸਦ ਇਹੀ ਹੈ, ਜੇ ਅਸੀਂ ਆਪਸ ਚ ਵਿਚਾਰ ਕੀਤੀ ਹੈ, ਕੋਈ ਇਸ ਚੀਜ਼ ਨੂੰ ਸੁਣੇ, ਲੋਕਾਂ ਦੇ ਵਿੱਚ ਇਹ ਜਾਣਕਾਰੀ ਜਾਵੇ ਵੀ ਏਦਾਂ ਦੇ ਕੰਮ ਵੀ ਹੁੰਦੇ ਰਹੇ। ਤੇ ਇਹ ਮਤਲਬ ਇਹ ਨਹੀਂ ਕਿ ਹਿਸਟਰੀ ਦੁਆਰਾ ਰਿਪੀਟ ਨਹੀਂ ਹੁੰਦੀ, ਉਸ ਵੇਲੇ ਵੀ ਹਿਸਟਰੀ ਰਿਪੀਟ ਹੋਈ,
ਤੇ ਜਦੋਂ ਜ਼ਕਰੀਆ ਨੇ ਮੁੱਲ ਪਾਏ ਤੇ ਉਸ ਤੋਂ ਬਾਅਦ ਹਿਸਟਰੀ ਰਿਪੀਟ ਹੋਈ 80s ਦੇ ਵਿੱਚ, ਜਦੋਂ ਇਹ ਕੰਮ ਹੋਏ ਕਿ ਪੁਲਿਸ ਵਾਲਿਆਂ ਨੇ ਫੀਤੀਆਂ ਲਗਾਉਣ ਦੇ ਮਗਰ ਵੀ ਆਪਣੀ ਸਾਡੀ ਪ੍ਰਮੋਸ਼ਨ ਹੋ ਜਾਏ, ਇਹਦੇ ਕਰਕੇ ਇਨੋਸੈਂਟ ਲੋਕਾਂ ਨੂੰ ਮਾਰਿਆ ਤੇ ਜਸਵੰਤ ਸਿੰਘ ਨੇ ਉਹਨਾਂ ਦੇ ਵਾਸਤੇ ਆਵਾਜ਼ ਉਠਾਈ। ਹਿਸਟਰੀ ਰਿਪੀਟ ਹੁੰਦੀ ਹੈ, ਇਸ ਕਰਕੇ ਇਹ ਪ੍ਰੋਗਰਾਮ ਕਰਨ ਦਾ ਸਾਡਾ ਮਕਸਦ ਇਹ ਹੈ ਕਿ ਅਸੀਂ ਅੱਗੇ ਤੋਂ ਲੋਕਾਂ ਦੇ ਵਿੱਚ ਇਹ ਚੀਜ਼ ਦੀ ਜਾਣਕਾਰੀ ਭਰ ਸਕੀਏ ਕਿ ਕੌਣ ਸੱਚਾ, ਕੌਣ ਝੂਠਾ, ਕਿਹਨੇ ਗਲਤ ਕੰਮ ਕੀਤਾ, ਕਿਹਨੇ ਸਹੀ ਕੰਮ ਕੀਤਾ। ਸਾਡਾ ਮਕਸਦ ਇਹ ਹੈ ਵੀ ਅਸੀਂ ਲੋਕਾਂ ਦੇ ਵਿੱਚ ਜਿਹੜਾ ਹੈਗਾ ਜਾਣਕਾਰੀ ਦੇ ਸਕੀਏ। ਸਰਦਾਰ ਮੇਘਰਾਜ ਸਿੰਘ ਜੀ, ਜੇ ਤੁਸੀਂ ਹੈਗੇ ਆ, ਤੁਸੀਂ ਆਪਣੇ ਕੁਝ ਵਿचार रखना चाहो तो रख सकते हैं, जे तुसी हैगे हैं तो। मैं एक बात कहना चाहता हूँ। पहले बात तो आपका स्पेशल धन्यवाद, आपने ये प्रोग्राम रखा है। वॉइस ऑफ मानवता पूरे वर्ल्ड के लोगों के लिए है, केवल सिखों के लिए, केवल किसी मतलब शैतानों के लिए नहीं, सिर्फ इंसानों के लिए है। तो ये इंसानियत के लिए आवाज उठाते हैं। तो ये बात करिए ना अपने बीच जो पहचान मतलब कैसे सकते हैं, जब आदमी के अंदर सच्चाई और ईमानदारी होती है वो तभी इंसान को पहचान पाता है कि सही है कि गलत है। जब तक आदमी झूठ और बेईमानी पे चलेगा उसको पता ही नहीं लगेगा सच्चा और ईमानदारी। जो झूठ बोल रहा है वो तो शैतान बन गया एक नंबर का। पर जो सच, कभी सच बोलता है कभी झूठ बोल देता है, वो बेहोशी की हालत में होता है, उसको पता ही नहीं होता क्या है। जो सच्चा और ईमानदार होगा, बिल्कुल सच्चा, क्लियर कट, वही इंसान मतलब सही को और गलत को पहचान सकता है। जो सही को और गलत को पहचाना वो गलत काम करेगा ही नहीं कभी, और सच्चा इंसान कभी गलत काम नहीं कर सकता। ये सब के सब बेईमान, ठग, लूट, जो चोर बैठे हैं ये ऐसे काम करते हैं। बाकी ये जो है ना कि मैंने एक इंटरव्यू सुना था उनका, हरियाणा का ऑफिसर था कोई, वो कहता है कि पुलिस ही आतंकवादी पैदा करती है और पुलिस ही आतंकवादी खत्म करती है, वो ऐसा बोल रहे थे। तो मैं तो इतना कहना चाहता हूँ कि वॉइस ऑफ मानवता सभी के लिए, इसमें केवल बस शैतानों के लिए नहीं, इंसानों के लिए बस, बाकी ठीक है। हाँ जी, क्योंकि ये बात ही जहाँ पर सच्चाई और ईमानदारी की बात होती है, जिन्होंने इस पर पहरा दिया है, हम उनकी बात करते रहे हैं और करते रहेंगे। आज भी हमने बात की है। I like to add over here, I agree with all of you, but I think again we need to go back to our founder Guru Nanak Dev Ji, where he says man jeeta jag jeet. You know, our problem is we keep finding faults with other communities, and so did this and so did that and all that. But we have to start looking at our own selves. You know, man tu jot swarup hai apna mool pachan. And we need to look at our own situation. Maharaj कहते खालसा मेरो रूप है खास, खालसे में हम करो निवास. Are we doing things like that? जो खालसे दी definition महाराज ने ਦਿੱਤੀ है, सिख दी ਜਿਹੜੀ definition ਦਿੱਤੀ है, ਅਸੀਂ ਉਹਦੇ ਤੇ ਕੀ ਪਹਿਰਾ ਦੇ ਰਹੇ ਹਾਂ? Unless we start doing that, we cannot progress. You know, all the progress begins from self-analysis. And self-analysis ਤੇ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਜ਼ੋਰ ਦਿੱਤਾ ਕਿ ਵੀ ਮਨ ਜੀਤੇ ਜਗ ਜੀਤ, ਆਪਣੇ ਆਪ ਤੋਂ ਸ਼ੁਰੂ ਕਰੋ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕੇ ਦੁਸ਼ਮਣ ਬਾਹਰਲੇ ਵੀ ਹੁੰਦੇ ਆ, ਦੁਸ਼ਮਣ ਅੰਦਰਲੇ ਵੀ ਹੁੰਦੇ ਆ। ਅਸੀਂ ਕਈ ਵਾਰੀ ਬਾਹਰਲੇ ਦੁਸ਼ਮਣ ਦਾ ਤਾਂ ਮੁਕਾਬਲਾ ਕਰ ਲੈਣੇ ਕਿਉਂਕਿ ਸਾਨੂੰ ਦਿਸਦਾ, ਜਿਹੜੇ ਅੰਦਰ ਵਾਲੇ ਦੁਸ਼ਮਣ ਆ ਉਹ ਸਾਨੂੰ ਦਿਸਦੇ ਨਹੀਂ, ਮਗਰ ਦੋਨੋਂ ਤੋਂ ਪ੍ਰੋਟੈਕਸ਼ਨ ਦੀ ਜ਼ਰੂਰਤ ਹੈ। ਜਿਹੜੀਆਂ ਉਹਨਾਂ ਨੇ ਗਲਤੀਆਂ ਕੀਤੀਆਂ ਉਹਨਾਂ ਨੂੰ ਡਿਸਕ੍ਰਾਈਬ ਕਰਨਾ ਸਾਡਾ ਫਰਜ਼ ਹੈ, ਤੇ ਜਿਹੜੀਆਂ ਸਾਡੀਆਂ ਆਪਣੀਆਂ ਖਾਮੀਆਂ ਆ ਉਹ ਵੀ ਸਾਨੂੰ ਲੱਭਣਾ ਬੜੀਆਂ ਜ਼ਰੂਰੀ ਹੈ। ਐਗਜ਼ੈਕਟਲੀ ਡਾਕਟਰ ਕਿਰਪਾਲ ਸਿੰਘ ਜੀ, ਅਸੀਂ ਤੁਹਾਡੇ ਨਾਲ ਬਿਲਕੁਲ ਸਹਿਮਤ ਹੈਗੇ ਹਾਂ। ਤੇ ਬਹੁਤ ਬਹੁਤ ਧੰਨਵਾਦ ਗਿਆਨੀ ਧਰਮ ਸਿੰਘ ਜੀ, ਤੁਸੀਂ ਆਪਣਾ ਸਮਾਂ ਦਿੱਤਾ, ਤੇ ਡਾਕਟਰ ਕਿਰਪਾਲ ਸਿੰਘ ਜੀ ਤੁਸੀਂ ਆਪਣਾ ਸਮਾਂ ਦਿੱਤਾ ਇਸ ਪ੍ਰੋਗਰਾਮ ਦੇ ਵਾਸਤੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।